एआरपी 1550 एएम से तुहाडा स्वागत है। मैं तुहाडा मेजबान हरजीत सिंह गिल। 12:32 हो गए है ते 23 अप्रैल है, वरा 2021 दा शुक्रवार है, 11 विसाख, नानकशे समत 553 निघा हार्दिक स्वागत है। अज दी लोक सभा दे च अहम घटनावां गल्लां बातां गीत सीत सुलग दे मसलां ते गल्लबात। पहले हिस्से दे विच इक दो खबरां। मेरा पिंड मेरे खेत दे विच अज गलबात कोई भाईचारे की सुनाने हैं। कुछ हफ्ता लंघ गया, आले दुआले तां बहुत कुछ चलिया फिरदा। दिल्ली खबर आई हैं कहते 5 मिनट बाद एक बंदा मर रहा है दिल्ली दे विच। 12 बंदे 1 घंटे 300 बंदा 24 घंटे बहुत नुकसान हो रहा है। खबरां जिहड़ियां खोदियां जा रही हैं, मुसलमान वीरां दीआं फोटोआं वध आ रही ने। रब जाने उधरों खालसा भी डटिया होया, खालसा एड वालों ऑक्सीजन का सिस्टम, ऑक्सीजन दिया जिहड़ियां मशीनां ने वह दित्तियां जा रही ने। इस ते गलबात होएगी मेरा पिंड मेरे खेत च। कोई ना कोई अज गलबात सुनाउणा तुहानू, हुंदी तां अपने आले दुआले दी वी है जिहदे च कोई सुनेहा भी होवे। इह जी गल तौर ते 1-844-247-1550 आने नंबर है, 604-729-1224 व्हाट्सएप से टैक्सट ले गया। सौ गए तार चादरे वे बाबू रज बली, सौ गए तार चादरे वे संत जगमेल मक्खन गरमेल, गर्म कप चाह पी उठो मर थापी करो हर नाड़ी प्राणी फड़के, टाइम 4 बजे का वे लवो ना रब का भला हो सब का बड़ा कम निपड़े पहर दे तरके, अख पट के वेख लो चढ़ गया तारा कत्ते कम भारा, उठो हल जोड़ो खेत वल मोड़ो महल चो निकल अंगण विच खड़गी, मां ने मखनी खाने वे सूरम्यो पुत्रो चवारे पुत्रो फरक दे बाजू जवानी चढ़गी, रहे मार फंकारे वे बल्द दो तकड़े जोड़ लो शकड़े चौ जो तेज सबल रगड़ दो खबल रेत ले टीले देख दो धोड़े, उठ बंजर जमीना करड़ जी धरती खाद ना धरती शक्कर मंग भोर तोड़ दो रोड़े, फिर फेर कराहे वे हला रख मधरे बना दो पदरे कर दो रौनी जदों बत आनी दो कबार वाह के चिट्याई फड़गी, मां दे मखनी खाने वे सूरमे पुत्रो चवारे उतरो फरक दे बाजू जवानी चढ़ गई। पुराना समा देखो किन्ना सोहना दसती है, बेबे ने किसने हाक मारी पुत्ता नू, खाली इंच छोड़ दे ना मुल्क जो सर दे बड़ा कम कर दे लोहे नू कुट दे नरम हथ फुट दे मैसोलीनी सदर पार दा लकना, मुंडे भरे मजाजा दे रहन नित बेले देख दे मेले सत्था विच बैठे मार दे जकड़ा, नहीं वक्त शकीनी दा नहीं वक्त शकीनी दा रहो अगां सादे ज्यो प्यो दादे बदल दो चाल पाल पे काल, घरी तुस दे के गरीबी बढ़ गई मां दे मखनी खाने हो बे सूरमे पुत्रो चवारे उतरो फरक दे बाजू जवानी चढ़ गई, दरिया दे किनारे ते झाड़ियां साड़ फूक सलवार जिथे खड़ी पिलसी करी क्यों ढिल सी दब्बा नू खुरल मुडो जड़ कढ़ियो, दब्बा नू पट्टन की गल करदी दरिया दे कंढे, गिल बहुत बरेती में देहो भी गेर लगन गए ढेर नरम भोए मटर चराला गड्ढियो, 11-12 सूबिया में जिथे जिथे थोड़ा कद दो बोड़ा बोटी बोरिया भर दो बिल्टियां कर दो जिन्हां दी फसल हड़ा विच रड़गी हरगी, मां दे मखण खाने वे सूरमे पुत्रो चवारे उतरो फरक दे बाजू जवानी चढ़गी, गोरे बड़े मेहनती वे इबे जे ढाले नमें कढे खाले जान कारखानी याद आ जे नानी, 12-12 घंटे ड्यूटियां लगियां नंगे सीस दुपहरे वे बूट जे करड़े रहन पब नरड़े नीकरा खाखी जीन दियां झगियां, आलू निरे उबालण वे आलू निरे उबालण वे लगे भुख चारू पीण चाह मारू मारू चाह दुध तो बिना हुंदी है, बड़ी पदे गर्मी मिले सुख करमी हैट लैन धुप तो टोटनी सड़गी, मां दे मखनी खाने वे सूरमे पुत्रो चबारे उतरो फरक दे बाजू जवानी चढ़गी, अफरास अमरीका में फ्रांस अफरीका में खिड़े फुल चुन दे विस्कियां पुन दे सिरों ला टोपा घड़ी जान तोपा बाबू बंब टैंक बन दियां जीपा, इथे मुद्दता गुजरिया इथे मुद्दता गुजर गई वे मिंगे हाल ओहो पंजाली तोहो पठिया ना तोड़ा बलदा नू कीता, झोड़ा
थोड़ा झाड़ देसना का लवो भी होर न्यू ट्यूब वैल बोर सवार के बाण बीजो कल्याण एक एक किलो सौक मन झड़ गई मां दे मखनी खाने बेसूर में पुत्र चवारे पुत्रो फर्क दे बाजू जवानी चढ़ गई बेबे हका ना वे पुत्ता नू कत्ता आ गया उठ खड़ो वे बाबू रजवली सारे का धन्यवाद जी। शुक्रवार का दिन है मौसम थोड़ा जा उस मसाजा हो गया खबर जानू तो दिल्ली तो जड़ी खबर आ रही है दिल्ली की खबर यह है कि 5 मिनट बाद एक मौत दिल्ली च हो रही है होर देशों च भी हुई ने ब्राजील दे विच हुई जे देखिए अमरीका दे विच दो दो ढाई ढाई हजार बंदा मरिया 24 घंटे च 100-100 बंदा जिहड़ा है एक घंटे च मरिया पर देश दे विच जिहड़ी ये अगली गल है ये है भी जब कंट्रोल तो बाहर गल जा रही है नुकसान किन्ना क होगा ये नहीं पता लोग सड़कां ते बैठे ने सिलंडर कोई रोड़ी आउंदा है ऑक्सीजन लाई बैठे ने उथो जेड़े फस गए जेड़े ने उन्हां फसे ने मैं हुण इही कहा जेड़े गए हुए ने हुण टिकण दी ओह लोड़ है मेरे ख्याल भज नठ ना करियो एक तां छिल लाउणगे टिकटां वाले दूजा सड़कां ते तुरे फिरोंगे एयरपोर्ट ते तुरे फिरोंगे हुण जे गए ही होयो महीना टिक जो होर खुल देणगे फ्लाइटां महीना तां हले बंद किया इन्हां ने बाकी देख ले धालीवाल जी की कहना चाहते हो लाइन नंबर टू धालीवाल साहब चलो सो ये उ इतने खबरां आ गर्मी शुरू हो गई वैसे तो हुण आपां बहुत घट हालात आपां नूं कोविड करके जान नहीं इन्हें देना पर गर्मी दे विच बेनती एक है कि जिन्हों तैरना नहीं ना आउंदा वो पानी दे नेड़े ना जाए बस एक जिंदगी च लिख लो यह कोई चाह नहीं कोई लाड़ नहीं किसी की किश्ती कोई लई फिरे कोई वोट इत्थे बहुत दिखा खड़ाई हुई लोगों ने घरे वे वोट भी है मेरे देख लो आके ना तैरना आउंदा ना वो चलाउणी आउंदी है देख रेख एक दूजे तो खड़ा ली बई कल मैं शो ऑफ दे विच वी आ खड़ी है मेरे पानी दे नेड़े ना जायो बस एक बेनती मन्नो हर साल गर्मी दे विच 15-20 बंदे कम्युनिटी दे डुबदे स्टूडेंट उहदे च इंटरनेशनल स्टूडेंट बहुत हुंदे ने फोटोआं लाउण दे मारे सैल्फियां खिच्चण दे मारे लेक दे विच एक बहुत माड़ी बहुत मंदभागी घटना जिहड़ी वापरी है न्यूफाउंडलैंड ते लैबराडोर दे विच फ्लैट रॉक उत्थे एक शहर है एक श्रीलंकन परिवार जिहड़ा बीसी च भी रह गया इंटेरियो च उत्थे रह रहा बहुत वधिया इस सूबे ने अटलांटिक दे ना कदे समा सबब बने प्लीज ट्रैवल करके आयो इथों बाई एयर जाके नोवा स्कोशिया हैलीफैक्स उतर जायो उथों लैके मोटर होम ते 10 दिन उहदा च ला के आयो न्यूफाउंडलैंड दे विच लैबराडोर ते नोवा स्कोशिया च ते प्रिंस एडवर्ड आईलैंड दे विच ते न्यू ब्रंसविक दे विच बहुत ज्यादा कितने होटलों होटलों च नहीं रहने की लोड़ बैड एंड ब्रेकफास्ट बहुत वधिया ने लोग बहुत चंगे ने अटलांटिक फूड बहुत खास तौर पर सी फूड बहुत वधिया ते आबो हवा बड़ी वधिया बे ऑफ फंडी वेखण वाली है सेंट लॉरेंस की खाड़ी वेखण वाली है बहुत कुछ है जिथों समुद्रां दे विचों इस खाड़ी के राही शिप जिहड़े आउंदे आ इधरले पासे ये जिहड़ा जय सिंह परिवार मुंडा 21 वर्यां दा बायोलॉजी दे पेपर लिखते फाइनल एग्जाम लिखता मेमोरियल यूनिवर्सिटी दे विच अटलांटिक दी जिहड़ी यूनिवर्सिटियां ने इधरले जवाकां नूं वधिया दिंदियां स्कॉलरशिप वगैरह पर बच्चा जाण वाला होवे घर छड्ड क्योंकि जाण नूं सारी दिहाड़ी लगदी है आसन तक पहुंचदा उत्थे बंदा 5 घंटे दा डिफरेंस है जिहड़ा अपने टाइम दा शार्लेटाउन ते प्रिंस एडवर्ड आईलैंड साडे भाईचारा बहुत रहिंदा उत्थे हग भी पहुंचे हुए ने LMI वाले लैके परमिट पुरमिट जे उत्थे ना 5-7 एकड़ ठगी भी चल रही है ठगी तो बचियो यह ख्याल रखियो पता लग्या मैनूं इत्थे वैनकूवर दिया ने सरी दिया ने लए ने उत्थे 10-10 20-20 एकड़ उन्हां ते LMI वगैरह लैके स्वास्थ्य सेवियां उत्थे भी करदे ने
ਉੱਥੇ ਜਗ੍ਹਾ ਤਾਂ ਲੱਭਣੀ ਆ, ਚੋਰ ਨੇ ਤਾਂ ਚੋਰੀ ਉਹ ਕਰਨੀ ਹੈ। ਯੂਜ਼ ਕਰਨ ਵਾਲੇ ਨੇ ਗਰਜ ਲੋਕਾਂ ਨੇ ਸਵੇਰ ਤੋਂ ਆਖਣ ਤੱਕ ਇਸੇ ਚੀਜ਼ ਬਾਰੇ ਸੋਚਣਾ ਵੀ ਅੱਜ ਕਿਹਨੂੰ ਵਰਤਣਾ ਕਿਹਨੂੰ। ਸੋ ਸੁਪੋਜ਼ ਜੈ ਸਿੰਘ ਮੁੰਡਾ 21 ਵਰ੍ਹਿਆਂ ਦਾ ਤੁਰਿਆ ਜਾਂਦਾ, ਮਾਂ ਨਾਲ ਆ, ਪਿਓ ਨਾਲ ਆ, ਇਗਜ਼ਾਮ ਲਿਖਿਆ ਨਾਲ, ਡੌਗ ਆ ਨੀਓ, ਤੇ ਸਮੁੰਦਰ ਦੇ ਨਾਲ ਨਾਲ ਤੁਰਿਆ ਜਾਂਦਾ। ਤੇ ਫੈਮਿਲੀ ਡੌਗ ਨੀਓ ਸੀ, ਉਹਦੇ ਪਿੱਛੇ ਉਹ ਭੱਜਿਆ ਜਾਂਦਾ ਪੱਥਰਾਂ ਦੇ ਉੱਪਰ, ਰੌਕਸ ਨੇ ਨਾਲ ਨਾਲ ਕੰਢੇ ਤੇ। ਮੁੰਡੇ ਦਾ ਪੈਰ ਜਿਹੜਾ ਸਲਿਪ ਹੋ ਗਿਆ ਤੇ ਪਾਣੀ ਦੇ ਵਿੱਚ ਡਿੱਗ ਪਿਆ। ਮਾਂ ਪਿਓ ਦੋਨੇ ਹੀ ਦੇਖਦੇ, ਪਿਓ ਰੌਲਾ ਪੈਂਦਾ ਨਾ ਜਾ ਨਾ ਨਾ ਨਾ, ਉੱਥੇ ਨਾ ਜਾਈ ਉੱਥੇ ਨਾ ਜਾਈ, ਪੈਰ ਤਿਲਕ ਗਿਆ। ਦੇਖਦੇ ਦੇਖਦੇ ਮੁੰਡਾ ਡੁੱਬ ਗਿਆ। 21 ਵਰ੍ਹਿਆਂ ਦਾ ਫਾਈਨਲ ਇਗਜ਼ਾਮ ਲਿਖੇ, ਗਰੀਬ ਪਰਿਵਾਰ, ਜਿਵੇਂ ਆਪਾਂ ਸਾਰੇ ਗਰੀਬ ਹੀ ਆ, ਜਦ ਉੱਥੋਂ ਆਇਆ ਘਰ ਬਾਰ ਛੱਡ ਕੇ, ਅੱਖਾਂ ਦੇ ਸਾਹਮਣੇ ਪੁੱਤ ਡੁੱਬ ਗਿਆ। ਤੇ ਜਿਹੜਾ ਡਾਕਟਰ ਬਣਨਾ ਚਾਹੁੰਦਾ ਸੀ, ਬਹੁਤ ਜ਼ਿਆਦਾ ਇੰਟੈਲੀਜੈਂਟ ਜਵਾਕ, ਪ੍ਰਾਈਵੇਟ ਪਾਇਲਟ ਲਾਇਸੈਂਸ ਆਪਣਾ PPL ਲਿਆ ਹੋਇਆ, ਡਾਕਟਰ ਵਿਦਆਊਟ ਬਾਰਡਰ ਚ ਕਹਿੰਦਾ ਦੁਨੀਆਂ ਦੇ ਵਿੱਚ ਜਾ ਕੇ ਕੰਮ ਕਰਨਾ। ਪਿਓ ਤੋਂ ਪੁੱਤ ਨਾ ਬਚਾ ਪਿਆ, ਪੁੱਤ ਕਹਿ ਰਿਹਾ ਬੱਬੂ ਬਚਾ ਲਾ, ਡੈਡ ਹੈਲਪ ਮੀ, ਡੈਡ ਹੈਲਪ ਮੀ, ਨਹੀਂ ਬਚਿਆ। ਪੱਥਰ ਉੱਪਰ ਜਿਹੜੀ ਜਿਹੜੀ ਨਾਲ ਨਾਲ ਚਟਾਨ ਸੀ ਉੱਚੀ ਸੀ, ਪਾਣੀ ਨੀਵਾਂ ਸੀ, ਉਹਨੇ ਉੱਤੇ ਦੀ ਰੱਸੀ ਆ ਜਿਹੜੀ ਸਿੱਧੀ ਨਹੀਂ ਗੱਲ ਬਣੀ, ਹੱਥ ਨਹੀਂ ਪਿਆ ਤੇ ਅੱਖਾਂ ਦੇ ਸਾਹਮਣੇ ਉਹ ਡੁੱਬ ਗਏ। ਪਿਓ ਹੁਣ ਸਾਹਮਣੇ ਨਾਲ ਮਾਂ ਤੇ ਨੀਮਾ ਤੇ ਦੋਨਾਂ ਦੇ ਸਾਹਮਣੇ, ਜਿਹੜਾ ਲੋਕਲ ਕਮਿਊਨਿਟੀ ਦੇ ਵਿੱਚ ਲੋਕਲ ਪੇਪਰ ਦੇ ਵਿੱਚ ਲਿਖਣ ਵਾਲਾ ਮੁੰਡਾ, ਡਾਕਟਰ ਬਣਨ ਵਾਲਾ ਮੁੰਡਾ, ਇੱਕ ਪਾਇਲਟ ਮੁੰਡਾ, ਅੱਖਾਂ ਦੇ ਸਾਹਮਣੇ ਹੋ ਗਿਆ ਹੋ ਗਿਆ। ਇੰਨਾ ਰੁਦਨ ਹੈ ਇਸ ਕਹਾਣੀ ਦੇ ਵਿੱਚ, CBC ਦੇ ਵਿੱਚ ਛਾਪੀ ਹੈ, ਰੈਸਕਿਊ ਰੁਸਕਿਊ ਹੋ ਰਹੇ ਨੇ। ਬੋਧੀ ਪਰਿਵਾਰ ਹੈ, ਉਹ ਕਹਿੰਦੇ ਹੁਣ ਸਾਨੂੰ ਪਤਾ ਕੁਛ ਨੀ ਹੈ, ਰੈਸਕਿਊ ਹੋ ਜਾਵੇ ਨਾ ਹੋ ਜਾਵੇ। ਤਾਂ ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਹੈ ਤਾਂ ਇੱਕ ਤਾਂ ਗੱਲ ਜਿਹੜੀ ਹੈ ਉਹ ਇਹ ਹੈ ਕਿ ਸਾਡੇ ਹੱਥ ਨੀ ਕੁਛ, ਤੇ ਪਰ ਕੁਝ ਗੱਲਾਂ ਇਹ ਨੇ ਕਿ ਕੁਛ ਨਾ ਕੁਛ ਸਾਡੀਆਂ ਜ਼ਿੰਮੇਵਾਰੀਆਂ ਨੇ। ਜਦ ਸਾਨੂੰ ਪਤਾ ਹੈ ਪਾਣੀ ਅਸੀਂ ਤਰਨਾ ਨੀ ਜਾਣਦੇ, ਕੋਈ ਲਾਉਣਾ ਕੋਈ ਗੱਲ ਨੀ, ਤੂੰ ਲਾਈਫ ਜੈਕਟ ਪਾ ਲਾ ਯਾਰ, ਲਾਈਫ ਜੈਕਟ ਪਾ ਲਾ, ਤੂੰ ਬੜ ਇਹਦੇ ਚ ਕਿਸ਼ਤੀ ਚ ਲਾਓ, ਫੋਟੋਆਂ ਤਾਂ ਖਿੱਚੋ ਤੁਸੀਂ। ਨਵੇਂ ਬੰਦੇ ਚਲਾਉਣ ਵਾਲੇ ਨੇ, ਨਾ ਉਹਨਾਂ ਨੂੰ ਪਤਾ ਹੈ, ਨਾ ਉਹਨਾਂ ਦਾ ਤਜਰਬਾ ਹੈ, ਉਹ ਲਾਉਣੀ ਉਹ ਲੱਦਣੀ, ਖੜਾ ਪਾਣੀ ਹੈ ਲੇਕ ਵਿੱਚ ਤਾਂ ਉਹੀਓ ਨੀ, ਤੁਸੀਂ ਨਿਕਲ ਹੀ ਨੀ ਸਕਦੇ ਖੜੇ ਪਾਣੀ। ਕਦੇ ਵੀ ਕੋਈ ਵੀ ਅਸੀਂ ਇੱਕ ਬਾਹਰ ਰਿਸ਼ਤੇਦਾਰੀ ਚੋਂ ਆਇਆ ਹੋਇਆ ਚੱਲੀਏ, ਆਪ ਤਾਂ ਨੀ ਗਿਆ ਮੇਰੇ ਅਰਗਾ, ਚੱਲ ਤੈਨੂੰ ਕੱਲ ਤੁਸੀਂ ਲੇਕ ਲੈ ਕੇ ਚੱਲੀਏ, ਉਹ ਬਾਈ ਇੱਥੇ ਲੇਕ, ਉਹ ਕਹਿੰਦਾ ਬਹੁਤ ਵਧੀਆ ਲੇਕ, ਲੈ ਰਿਸ਼ਤਾ ਹੋਏ ਰਹਿ ਇੱਥੇ 10 ਦਿਨ ਬਾਅਦ, ਜਾਂ ਬੰਦਾ ਝੂਠ ਬੋਲਦਾ ਜਵਾਕ ਸਾਹਮਣੇ, ਇੱਥੇ ਨੀ ਆਇਆ ਤੂੰ ਕਦੇ। ਤੇ ਜਿਹੜੇ ਆ ਉਹ ਨਾਲ ਰਾਈਡਾਂ ਰੂਡਾਂ ਨੇ ਪਾਣੀ ਵਾਲੀਆਂ, ਉਹਦੇ ਤੇ ਚੜ ਜਾਂਦੇ ਨੇ ਮੇਰੇ ਅਰਗੇ, ਜਦ ਉੱਪਰੋਂ ਤੇਜ਼ ਚੱਲਦਾ ਤੇ ਤੇਜ਼ ਚੱਲ ਕੇ ਜਾਂ ਤੇਜ਼ੀ ਫੜ ਲੈਂਦਾ, ਡਰ ਜਾਂਦਾ, ਲੱਤਾਂ ਗੱਡ ਕੇ ਖੜ ਜਾਂਦੇ, ਪਿੱਛੋਂ ਇੱਕ ਹੋਰ ਆਉਂਦਾ, ਉਹ ਪੱਥਰ ਵਾਂਗੂ ਲੱਗਦਾ ਵਿੱਚ ਆ ਕੇ, ਵਿੱਚ ਰੁਕ ਜਾਂਦੇ ਨੇ, ਡਰ ਜਾਂਦੇ ਨੇ ਕਈ, ਕਈਆਂ ਦਾ ਸਰੀਰ ਭਾਰਾ ਥੱਲੇ ਪਾਣੀ ਜਿਹਾ ਜਿਹੜਾ ਉਹ ਰੋੜੀ ਜਾਂਦਾ ਹੈ, ਉਹ ਰੋਕ ਦਿੰਦਾ, ਤੇ ਪਿੱਛੋਂ ਜਿਹੜਾ ਆ ਕੇ ਪੱਥਰ ਵਾਂਗੂ ਲੱਗਦਾ ਵਿੱਚ, ਕਿਉਂਕਿ ਰੁਕਣਾ ਨੀ ਹੁੰਦਾ। ਤੇ ਮਤਲਬ ਕਰਨਾ ਉਹ ਚਾਹੀਦਾ ਜਿਹੜਾ ਤੁਹਾਨੂੰ ਪਤਾ ਹੈ, ਘਰ ਦੇ ਵਿੱਚ ਆ ਬਲਬ ਚੇਂਜ ਕਰਨੇ ਨੇ, ਉਹ ਚੇਂਜ ਕਰਨੇ ਨੇ, ਜੇ ਤੁਹਾਨੂੰ ਪਤਾ ਤੁਸੀਂ ਨਹੀਂ ਹੈਗੇ ਪੌੜੀ ਤੇ ਬੈਲੈਂਸ ਨੀ, ਲੱਤ ਨਾ ਤੜਾਇਓ, $50 ਨੇ ਜਿਹਨੂੰ ਮਰਜ਼ੀ ਸੱਦ ਕੇ ਕਿਸੇ ਇਲੈਕਟ੍ਰੀਸ਼ਨ ਨੂੰ ਸੱਦ ਲਓ, ਕਰ ਦੋ ਬਦਲ ਜੂ। ਮਤਲਬ ਜਿਹੜਾ ਕੰਮ ਤੁਹਾਨੂੰ ਨਹੀਂ ਠੀਕ ਆ, ਤੁਹਾਨੂੰ ਪਤਾ ਨਹੀਂ, ਉਹਨੂੰ ਕਰਨ ਦੀ ਲੋੜ ਨਹੀਂ ਹੈ। ਪਾਣੀ ਦੇ ਤਾਂ ਜਮਾ ਹੀ ਜ਼ਿੰਦਗੀ ਤੇ ਰੱਖੋ, ਜੇ ਤੁਹਾਨੂੰ ਸਵਿਮਿੰਗ ਨਹੀਂ ਆਉਂਦੀ, ਸਵਿਮਿੰਗ ਵੀ ਆਉਂਦੀ ਆ ਕਿ ਆਪਾਂ ਪਿੰਡਾਂ ਦੇ ਟੋਭਿਆਂ ਚੋਂ ਨਹਿਰਾਂ ਚੋਂ ਸਿੱਖਿਆ, ਹਰ ਰੋਜ਼ ਥੋੜਾ ਸਵਿਮ ਕਰਦੇ ਆ, ਸਿੱਟ ਲੈਂਦਾ ਉਹ ਮੁੰਡਾ, ਮੁੰਡੇ ਦੀ ਡੈਥ ਹੋਈ ਨੀ ਆਪਣੇ ਪਿਛਲੇ ਸਾਲ, ਕਿੱਡਾ ਜਵਾਨ ਮੁੰਡਾ ਸਾਡਾ ਜਿਹੜਾ ਬੈਂਸ ਸੀ, ਕੀ ਕਰਨ ਲੱਗੇ, ਲੇਕ ਦੇ ਵਿੱਚ ਤੈਰ ਕੇ ਹੱਥ ਲਾ ਕੇ ਦੁਬਾਰਾ ਫੇਰ, ਐਡਾ ਸਿਰੇ ਦਾ ਸੌਕਰ ਦਾ ਪਲੇਅਰ, ਤੇ
मतलब दम टुट गया दम, जिन्होंने स्विमिंग की उन्होंने पता है पिंडा दे विच दो फुट जगह नहीं टपदी जां थोड़ा बॉडी दे विचों साह निकल गया जान टुट गई दो फुट नहीं कंधे ते कंधे तक नहीं जा हुंदा जोर लग जांदा उदो पहला कोई कार्डिया का रस्ट होगी जां कुछ हो गया खत्म अखां दे नाल गए हैं मंडीर आस विच हथ ला के जाओ जी आओ जी छेती जाओ जी देखो बराबर छाला मारो जी ਕਿੱਡਾ ਫਿੱਟ ਤੇ ਸਟਾਰ ਪਲੇਅਰ ਕਿੱਡਾ ਮੁੰਡਾ ਸਾਹਮਣੇ ਡੁੱਬ ਗਿਆ ਮਤਲਬ ਇੱਕ ਬੇਨਤੀ ਕਰੋ ਇਹ ਕੋਈ ਚਾਹ ਨਹੀਂ ਹੈ ਸਾਡੇ ਜਵਾਕ ਕਰਦੇ ਆ ਸੀਡੂ ਲੈ ਲਓ ਜੀ ਭਜਾ ਲਓ ਜੀ ਇਹ ਤਾਂ ਮੋਟਰਸਾਈਕਲ ਵਾਂਗੂ ਹੀ ਆ ਇਹਦੇ ਵਿੱਚ ਕੀ ਆ ਪ੍ਰੋਬਲਮ ਲੱਤਾਂ ਆਲੇ ਦੁਆਲੇ ਕਰਕੇ ਬਹਿ ਜਾਓ ਨਹੀਂ ਆਉਂਦੀ ਕਹਾਣੀ ਉਹ ਸਹੀ ਤੁਹਾਨੂੰ ਨਹੀਂ ਜਿਹਨੂੰ ਪਤਾ ਤਾਂ ਪਲੀਜ਼ ਕਰੋ ਨਾ ਡੋਨਟ ਡੂ ਇਟ ਜਿਹੜੀ ਚੀਜ਼ ਦਾ ਨਹੀਂ ਪਤਾ ਉਹ ਕਿਉਂ ਕਰਦੇ ਹੁਣ ਕਈ ਵਾਰ ਮੋਟਰਸਾਈਕਲ ਨੇ ਮੋਟਰਸਾਈਕਲ ਤੁਸੀਂ ਲੈ ਕੇ ਖੜਾਉਂਦੇ ਹੋ ਦੋਸਤ ਆ ਜਾਂਦੇ ਨੇ ਤੁਹਾਡੇ ਕੋਲ ਉਹ ਕਹਿੰਦਾ ਲਿਆ ਮਾੜਾ ਜਿਹਾ ਗੇੜਾ ਤਾਂ ਲਾਈਏ ਗੇੜਾ ਹੈ ਕਿਵੇਂ ਤੁਸੀਂ ਲਾਓਗੇ ਬਈ ਜਾਂ ਤੁਹਾਨੂੰ ਪਤਾ ਨੀ ਇਹ ਕਿੱਧਰ ਨੂੰ ਚੱਲਦਾ ਕਿਵੇਂ ਚੱਲਦਾ ਬ੍ਰੇਕ ਕਿੱਧਰ ਨੇ ਵਜ਼ਨ ਇਹਦਾ ਕਿੱਡਾ ਤੇ ਕੀ ਕਰਨਾ ਚਾਹੁੰਦੇ ਹੋ ਤੁਸੀਂ ਨਾਲੇ ਜਿਹੜੀ ਅਸਾਂ ਬਾਈਕ ਜਿਹੜੇ ਆਪਸ ਵਿੱਚ ਚਲਾਉਂਦੇ ਆ ਜਿਹਨਾਂ ਨੂੰ ਪਤਾ ਹੈ ਵੀ ਮੇਰੇ ਕੋਲ 300 pound ਦਾ ਮੈਨੂੰ ਪਤਾ ਇਹ 300 pound ਮੈਂ ਸੈੱਟ ਕਰਦਾ ਤੇ 800 pound ਵਾਲੇ ਚ ਬਹਿ ਕੇ ਮਾੜਾ ਜਿਹਾ ਬੈਲੈਂਸ ਹੋ ਗਿਆ ਥੱਲੇ ਆ ਜਾਂਦੀ ਆ ਭਾਈ ਬੰਦੇ ਇੱਕ ਰੇਡੀਓ ਵਾਲਾ ਕੱਢਿਆ ਸੀ ਥੱਲਿਓ ਥੱਲੇ ਆ ਗਿਆ 900 pound ਦੇ ਮਸਾਂ ਚੱਕ ਕੇ ਕੱਢਿਆ ਜਾਂ ਤੁਹਾਨੂੰ ਪਤਾ ਹੈ ਬਈ ਜਾਨ ਨੀ ਹੈ ਲੱਤਾਂ ਚ ਨਾ ਬਾਹਾਂ ਚ ਉਹਨਾਂ ਦੇ ਕਰ ਲਓ ਜਿੰਨਾ ਕੁ ਜ਼ਰੂਰਤ ਹੈ ਕੋਈ ਵੀ ਮੈਂ ਡੂਮਣੇ ਚ ਇੱਟ ਕਾਹਦੇ ਲਈ ਮਾਰਨੀ ਹੈ ਕਿਉਂ ਮਾਰਨੀ ਹੈ ਆ ਜਿਹੜਾ ਮਤਲਬ ਏਡਾ ਖਬਰ ਨੀ ਪੜ ਹੁੰਦੀ ਦੁੱਖ ਇੰਨਾ ਹੈ ਬਈ ਯਾਰ ਜਵਾਕ ਇੱਕ ਮਾਪੇ ਆਏ 20 ਸਾਲ ਔਖੇ ਹੋ ਕੇ ਜ਼ਿੰਦਗੀ ਕੱਢੀ ਤੇ ਅੱਖਾਂ ਦੇ ਸਾਹਮਣੇ ਉਹਨਾਂ ਦੀ ਬੱਚੇ ਦੀ ਮੌਤ ਸੋ ਇੱਕ ਆਹੀ ਤੁਹਾਨੂੰ ਮੈਂ ਬੇਨਤੀ ਗਰਮੀ ਦੇ ਵਿੱਚ ਇਹ ਖਾਸ ਖਿਆਲ ਰੱਖਿਓ ਜੀ ਬਈ ਜਿਹਨਾਂ ਨੂੰ ਤੈਰਨਾ ਨਹੀਂ ਆਉਂਦਾ ਉਹ ਲਓ ਨਾ ਪੰਗਾ ਲਾਈਫ ਜੈਕਟ ਠੀਕ ਹੈ ਲਾਈਫ ਜੈਕਟ ਹੈਗੀ ਆ ਪਰ ਫੇਰ ਵੀ ਉਹ ਜੀ ਖੇਡ ਤੋਂ ਕੀ ਲੈਣਾ ਜਿਹਦੇ ਵਿੱਚ ਖਤਰਾ ਹੋਵੇ ਆਪਣਾ ਕੰਮ ਨਹੀਂ ਹੈ ਇਹ ਪਾਣੀ ਵਾਲੇ ਆਪਾਂ ਸਿੱਖਣਾ ਜ਼ਰੂਰ ਚਾਹੀਦਾ ਬੱਚਿਆਂ ਨੂੰ ਇੱਥੇ ਜ਼ਰੂਰ ਜਿਹੜੀ ਆਪਣਾ ਸਿਖਾਓ ਇਹਨਾਂ ਦੀ ਸਵਿਮਿੰਗ ਜਿਹੜੀ ਹੈ ਇਹਨਾਂ ਨੂੰ ਜ਼ਰੂਰ ਸਿਖਾਓ ਇੱਥੇ ਆਪਾਂ ਨੂੰ ਲੋੜ ਹੈ ਪਰ ਬਹੁਤ ਖਿਆਲ ਰੱਖਣ ਦੀ ਆਪਾਂ ਨੂੰ ਲੋੜ ਹੈ ਕਿ ਅਸੀਂ ਕੁਛ ਇਹੋ ਜਿਹਾ ਗਲਤ ਨਾ ਕਰੀਏ ਅੱਛਾ ਜਿਹੜਾ ਮਿਲਟਰੀ ਵਾਲਿਆਂ ਦਾ ਰੇੜਕਾ ਹੈ ਉਹ ਨੀ ਜਿਹੜਾ ਨਿਬੜ ਰਿਹਾ ਮਿਲਟਰੀ ਦੇ ਵਿੱਚ ਕਮੇਟੀ ਦੇ ਵਿੱਚ ਜਿਹੜਾ ਇੱਕ ਸੀਨੀਅਰ ਮਿਲਟਰੀ ਅਫੀਸ਼ੀਅਲ ਜਿਹੜੀ ਬੈਂਸ ਦੇ ਥੱਲੇ ਰਹੀ ਹੈ ਉਹ ਬ੍ਰੈਨਨ ਜਿਹੜੀ ਪੇਸ਼ ਹੋਈ ਆ ਉਹ ਕਹਿੰਦੀ ਬਈ ਬਹੁਤ ਕੁਝ ਆ ਉੱਥੇ ਮਿਲਟਰੀ ਦੇ ਉਹ ਕਹਿੰਦੀ ਮੇਰੇ 8 ਜਵਾਕਾਂ ਚੋਂ 2 ਦਾ ਪਿਤਾ ਬੈਂਸ ਹੈ ਤੇ ਜਿਹੜਾ ਕੋਈ ਹੁਣ ਬਿਲਕੁਲ ਮਦਦ ਨਹੀਂ ਕਰ ਰਿਹਾ ਟੌਪ ਜਨਰਲ ਦੀ ਗੱਲ ਹੋ ਰਹੀ ਹੈ ਟੌਪ ਜਨਰਲ ਦੇ ਖਿਲਾਫ ਜਿਹੜੀ ਆ ਗਵਾਹੀ ਦਿੱਤੀ ਹੈ ਤੇ ਉਹ ਕਹਿੰਦੀ ਵੀ ਨਾਲ ਇਹ ਬੈਂਸ ਜਿਹੜਾ ਉਹ ਮੈਨੂੰ ਇਹ ਸਾਨੂੰ ਇਹ ਕਹਿੰਦਾ ਕਹਿੰਦਾ ਨਾਲ ਮੈਨੂੰ ਸੱਜਣ ਨੀ ਕੁਛ ਕਰ ਸਕਦਾ ਸੱਜਣ ਤੋਂ ਨੀ ਮੈਂ ਡਰਦਾ ਸੱਜਣ ਉਹ ਕਹਿੰਦੇ ਮੈਂ ਤੇ ਸੱਜਣ ਇਕੱਠੇ ਕੰਮ ਕਰਦੇ ਰਹੇ ਮਿਲਟਰੀ ਦੇ ਵਿੱਚ ਅਸੀਂ ਯਾਦ ਰਹੇ ਕੁਝ ਨਾ ਕੁਝ ਤਾਂ ਹੈ ਜਿਹੜਾ ਹੁਣੇ ਨਿਕਲੂਗਾ ਅੱਗੇ ਡਿਪੈਂਡ ਕਰਦਾ ਹੈ ਕਿ ਅਪੋਜੀਸ਼ਨ ਕਿਹੋ ਜਿਹੀ ਹੈ ਕੁਛ ਕਰਨ ਜੋਗੇ ਹੈ ਜਾਂ ਨਹੀਂ ਐਰਨ ਟੂਲ ਤੇ ਗੱਲ ਨੀ ਥੰਮਦੀ ਤੇ ਐਨਡੀਪੀ ਵਾਲੇ ਭਾਈ ਸਾਹਿਬ ਉਹਨਾਂ ਦੀ ਟੂਡੋ ਨਾਲ ਬਣਦੀ ਬਹੁਤ ਹੈ ਉਹ ਗੁੱਡ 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 ਆਪਸ ਵਿੱਚ ਕਰਦੇ ਰਹਿੰਦੇ ਆ ਇੱਕੋ ਜਿਹਾ ਬਰੋਟ ਅਪ ਹੋਏ ਹੋਏ ਨੇ ਟੂਡੋ ਨੂੰ ਸਿੱਖਾਂ ਦਾ ਬਹੁਤ ਪਤਾ ਹੈ ਤੇ ਜਗਦੀਪ ਆਪਣੇ ਜਗਮੀਤ ਸਿੰਘ ਹੋਣੀ ਕਹਿੰਦੇ ਟੂਡੋ ਨਾਈਸ ਬਹੁਤ ਆ ਇਹ ਜਗਮੀਤ ਹੇ ਜਸਟਨ ਇਉਂ ਕਹਿੰਦੇ ਆ ਆਪਸ ਵਿੱਚ ਗੱਲਾਂ ਕਰਦੇ ਆ ਪੋਜੀਸ਼ਨ ਇਹਦੇ ਤੇ ਕੰਮ ਕਰ ਸਕਦੀ ਹੈ ਜਿਸ ਤਰ੍ਹਾਂ ਇਹਨਾਂ ਨੂੰ ਕਰਨਾ ਚਾਹੀਦਾ
मतलब जिहड़ियां नवीं गल्लां उत्थों पता लगदियां पार्लीमेंट्री कमेटी दे विचों मेजर रिटायर हुई लेडी है उहदे नाल इह जिहा कुछ जद होया बाकी उत्थे खलड़ा लैवल की करदा एक फड़िया फिर दूजा खड़ाया दूजा फसिया मतलब एक दूजे तो एक कमेटी ने एक होर भी इहदे विच दस्या कि कमेटी ने दस्या कि चीफ ऑफ स्टाफ जिहड़ी है बहुत पावरफुल है हुण लेडी जस्टिन ट्रूडो उहनां दे नाल कॉलेज टाइम दी इत्थे पढ़दे रहे आ केटी टेलफर्ड है जिहड़ी ते उसनूं इह पता सी कि पर्सनल जिहड़ा मिसकंडक्ट है जोनाथन बैंस दे अगेंस्ट इह वी उसनूं पता सी हाउस ऑफ कॉमन की कमेटी ने दसिया के कैटी टेलफर्ड नूं इह पता सी गल्लां गांह तों गांह निकल के हले आउणियां ने पर आ सकदियां ने इहदे ते मेहनत करन वाले जिहड़े ने अपोजिशन इहदे ते काम करना चाहीदा है अपोजिशन जे इहदे ते काम करेगी तां इह चीजां निकल के आ सकदियां ने पर जे आप भी चंगे हम भी चंगे वाली गल जिहड़ी है उह जे चलणी है बई रोटियां कारण पूरे साल तनखाहां दा रेड़का कितें पासपोर्ट दा ते जहाज चढ़न दा ते वीजे दियां एप्लीकेशनां ते चिट्ठियां देण दा रुकां नाल यारी है इकट्ठे बिजनेस ने फिर इहनूं कौन रोकू फिर तां फसल आ जिहड़ी पूरी ऐन चर बना के सूरां दे बस देती सूर उजाड़नगे फिर तां हुंकणगे नाले उजाड़नगे अपोजिशन जिहड़ी विरोधी धिर आ उहदे कोल बहुत कुछ आ विरोधी धिर दे वड्डे नहीं जे बोलदे विरोधी धिर दे एम पी ओ बोलण खलारा पाउण अपने तरीके नाल ते दसण उह ते उह जिहड़ा इह हो सकदा बहुत कुछ हो सकदा कोशिश जिहड़ी करनी पऊगी मेहनत करनी पऊगी ते हो सकदा मेरा पिंड मेरे खेत च कल भी आपां गल करदे रहे आ उहदे नाल भी अज करदे रही पहलां भी बहुत बार आपां करदे आ उह इह आ बई जद बंदा नवां नवां इत्थे आउंदा ना पहला महीना क बड़ा माण उहदा हुंदा विजिट ते आ जावे कोई ऊं आ जावे ब्याह शादी ते आ जावे मतलब लटका जां लटकी इत्थे होण बंदा आवे इक तां ऊं साल खंड होया हुंदा उत्थे दिल्ली दे गेड़े गूड़े कढ के मोगे वाले वकीलां ने गेड़े बहुत लवाए हुंदे टिकटां टूटां बुक करा के फिर रात नूं जां रातने जे फ्लाइट उतरदी है ते पहाड़ां जां तों उपरों जां नीमां जां करदे ने यूकॉन आले पास्यों ते कैमलूप्स तों उपरों जिहनूं ला के होप तों फिर एपिसफोर्ड दीआं बत्तियां जिहन दिखण लगदियां ने ते थले गांह एलेक्स फ्रेजर ते अगला कहिंदा स्वर्ग च आ गए यार इहो जिही फोटो लाई हुई सी उत्थे लुधियाणे बंदा बैठा सिद्धा करदा अपने आप नूं कदे लोट करदा है पग आले पग दीआं पूणियां करके दुआरा बंधदे ने जैल आले जैल लाउंदे ने तैयारी हो जांदी है पूरी इधर कसिया हुंदा इह मैं पहली रोटी वल नूं चलिया थोनू लै के अज रोटी करांगे आपां इधरों भी तैयारी होई हुंदी है जिहदे कैंडीडेट ने आउणा है उहनां तां औखा कम कसिया ही होणा किसे दी घरवाली ने आउणा किसे दे घरवाले ने आउणा उहनां तां रिश्तेदारां च हुण आ तां कोविड ने हुण कम रोकता है नहीं तां पिछले तिन चार साल कई कई वड्डे टब्बर तां हर हफ्ते ही एयरपोर्ट ते रहिंदे सी मैं नहीं कहना भी पिंड का कोई घर च काम करने वाला भी छड्या हो ट्रूडो दी तां ही तां ट्रूडो लई अरदासां हुंदियां सी उत्थे पाठ रखाए इत्थे वाले एम पीआं नूं पंजाब तों फोन आउंदे ने बधाईआं दे ते उह फिर जद उत्थे एयरपोर्ट ते भी खासा हुंदा काम हुण तां वीडियो पहलां कैमरे दूजे लिजांदे उह कहिंदे भी कैमरे चार्ज ते ला दो जिहड़ा खासा पहलां बड़ा वड्डा हुंदा फिर हत्थ च वाला आ गया जिहदी छोटी
ਪਹਿਲਾਂ ਟੇਪ ਪੈਂਦੀ, ਰੀਲ ਜੀ ਪੈਂਦੀ, ਤੇ ਫੇਰ ਡੀਵੀਡੀ ਵਾਲੇ ਆ ਗਏ ਛੋਟੇ ਜਿਹੇ ਸੀ ਡੀ ਜੀ ਪੈਂਦੀ, ਲੈ ਕੇ ਜਾਓ ਬੰਦਾ ਤੁਰਿਆ ਭੰਨਿਆ ਹੋਇਆ 25-28 ਘੰਟੇ ਦਾ ਆਪਣੇ ਜ਼ਿਆਦਾ ਆਉਂਦਾ ਹੈ ਬੰਦਾ ਤੁਰ ਕੇ ਹਾਂ 1.5-2 ਘੰਟੇ 3 ਉਹ ਲਾ ਦਿੰਦੇ ਨੇ, ਲੈਂਡਡ ਪੇਪਰ ਲਿਆਓ ਜੇ ਲਿਆਓ ਉਹ ਲਿਆ, ਗਲ ਦੇ ਵਿੱਚ ਪਾਇਆ ਹੁੰਦਾ ਹੈ ਜਿਹੜਾ ਇੱਕ ਪਰਸ ਜਾਂ ਦੂਜੇ ਬੰਦੇ ਨੂੰ ਉਕਸਾ ਕਾਗਜ਼ ਪੱਤਰ, ਉਹਦੇ ਚ ਕਾਗਜ਼ ਪੱਤਰ ਦਾ ਖਿਆਲ ਰੱਖੀ, ਕਾਪੀ ਇੱਕ ਜਿਹੜਾ ਉੱਥੇ ਦਰਾਹੇ ਨੀ ਗਿਆ ਉਹ ਵੀ ਕਹਿ ਜਾਊ ਇਹਦੀ ਕਾਪੀ ਕਰਕੇ ਦੂਜੇ ਖੀਸੇ ਚ ਪਾ ਲਈ ਪਾਸਪੋਰਟ ਦੀ, ਕੋਰਟ ਦੀ ਜਗ੍ਹਾ ਕੋਰਟ ਕਹੂ ਨਾਲੇ, ਕਈ ਵਾਰ ਇੱਧਰ ਨੇ ਜਾਣੀ ਹੈ ਗਵਾਚ ਜੇ ਚੀਜ਼ ਹੈ ਕਾਗਜ਼ ਪੱਤਰ ਕੋਲਾ ਹੁੰਦਾ। ਪਹਿਲਾਂ ਹੋਰ ਕਰਦੇ ਹੁੰਦੇ ਸੀ, ਪਹਿਲਾਂ ਆਰਮਡ ਸਟਿਚਿੰਗ ਵੀ ਹੁੰਦੀ ਸੀ ਕਹਿੰਦੇ ਪੁਰਾਣੇ ਸਮੇਂ ਚ, ਆਰਮਡ ਸਟਿਚਿੰਗ ਕੀ ਬਈ ਜਿਹੜੀ ਬਣੈਣ ਹੈ ਅੰਡਰ ਗਾਰਮੈਂਟ ਜਿਹੜੇ ਬਣੈਣ ਕਹਿੰਦੇ ਸੀ, ਗੱਲੇ ਨੂੰ ਬਲੈਣ ਵੀ ਕਹਿੰਦੇ ਰਹੇ, ਉਹਨੂੰ ਵੀ ਇੱਕ ਜੇਬ ਲੱਗ, ਕਈ ਨਿੱਕਰ ਦੇ ਨਾਲ ਜੇਬ ਲਾਉਂਦੇ, ਹੁਣ ਤਾਂ ਸ਼ਾਰਟ ਜਿਹੜੀ ਹੈ ਉਹਨਾਂ ਚ ਜੇਬਾਂ ਨੇ, ਉਹ ਕਹਿੰਦੇ ਵੀ ਇਹਦੇ ਚ ਕਹਿੰਦੇ ਲੁਕਮਾ ਇਹਦੇ ਚ ਡਾਲਰ ਪਾਉਣੇ ਨੇ, ਚਾਰ ਰਾਹ ਚ ਲੋੜ ਪੈ ਜਾਂਦੀ ਹੈ। ਜਦ ਬੰਦਾ ਆਉਂਦਾ ਵੀ ਉਹ ਖਿਲਰ ਜਾਂਦਾ, ਜਿਹੜਾ 2 ਘੰਟੇ ਦੀ ਜਹਾਜ਼ ਚੜਿਆ ਉਹ 30 ਘੰਟੇ ਜਹਾਜ਼ਾਂ ਚ ਤੁਰਿਆ ਫਿਰਦਾ, ਤੇ ਰੱਸੀਆਂ ਰੁੱਸੀਆਂ ਜਿਹੜੀਆਂ ਨਾਈਲੋਨ ਦੀਆਂ ਬੰਨੀਆਂ ਨੇ ਖੁੱਲ ਖੱਲ ਜਾਂਦੀਆਂ ਨੇ, ਔਖਾ ਬੰਦਾ ਲੱਦ ਲੁੱਦ ਕੇ ਲਿਆਉਂਦਾ, ਸਾਹਮਣੇ ਟੱਬਰ ਖੜਾ ਹੁੰਦਾ ਜਿਹੜਾ ਮੇਨ ਕੈਂਡੀਡੇਟ ਹੁੰਦਾ, ਉਹ ਤਾਂ ਫੜ ਕੇ ਰੱਖਣਾ ਪੈਂਦਾ ਮੁੰਡੇ ਨੂੰ ਵੀ ਕੁੜੀ ਨੂੰ ਵੀ, ਉਹ ਬਹੁਤ ਔਖਾ ਕੰਮ ਹੈ। ਉਹ ਕਹਿੰਦਾ ਵੀ ਬਸ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਤੇ ਗੇਂਦੇ ਦੇ ਫੁੱਲ ਮਾਰ ਤੇ ਜੱਫੀਆਂ ਪਾ, ਪ੍ਰਾਹੁਣਿਆਂ ਵਾਲੇ ਚੱਕ ਦਿਆਂਗੇ, ਓਏ ਠੋਕ ਦਿਆਂਗੇ, ਓਏ ਆ ਗਿਆ ਹੁਣ ਹੁਣ ਤੂੰ ਬੇਸੋਚ ਰਹੀ। ਜਦ ਗੱਡੀ ਤੁਰਦੀ ਹੈ ਆਉਂਦਾ ਅਗਲਾ ਖੇਤਾਂ ਦੇ ਵਿੱਚ ਨੀ, ਰਿਚਮੰਡ ਵਾਲੇ ਪਾਸਿਓਂ ਮਹਾਰਾਜ ਦੇ ਦਰਸ਼ਨ ਹੁੰਦੇ ਨੇ, ਦੇਖੋ ਕਿੱਦਾਂ ਗੁਰਦੁਆਰਾ, ਇੱਥੇ ਗੁਰਦੁਆਰੇ ਵੀ ਹੈਗੇ ਮੇਰੇ, ਅਗਰ ਨਵਾਂ ਇਹ ਕਹੀ ਜਾਂਦਾ ਹੋਰ ਤੂੰ ਆਇਆ ਹੁਣ ਮੰਗਲ ਤੇ, ਇੱਥੇ ਗੁਰਦੁਆਰਾ ਹੈਗੇ ਨੇ, ਇੱਥੇ ਬਹੁਤ ਨੇ, ਪਾਣੀ ਆਦੇ ਹੋਇਆ ਹਾ ਪੋਲਾ ਜਿਹੜਾ ਉੱਪਰੋਂ ਤਾਰਾਂ ਨਾਲੇ ਬੰਨਿਆ ਹੋਇਆ, ਇਹ ਚ ਹਮਲਾ ਨੀ ਹੈ ਭਾਈ ਸਾਹਿਬ ਕੋਈ, ਇੱਕ ਪਿੱਛੇ ਬੈਠਾ ਜਿਹੜਾ ਇੰਜੀਨੀਅਰ ਹੁੰਦਾ, ਉਹ ਇਹ ਬਿਨਾਂ ਥਮਲੇ ਵਾਲਾ ਪੋਲਾ ਹੈ, ਤੂੰ ਕੀ ਜਾਣੇ ਬਹੁਤ ਉੱਚਾ ਬਈ, ਕਿੰਨਾ ਡੂੰਘਾ ਪਾਣੀ ਹੋਊ, ਪਾਣੀ ਬਹੁਤ ਡੂੰਘਾ, ਇੱਥੇ ਦਾ ਬੰਦਾ ਛਾਲ ਮਾਰੇ ਲੱਭਦਾ ਨੀ, ਇੱਥੇ ਛਾਲ ਵੀ ਮਾਰਦੇ ਨੇ, ਹੋਰ ਬੰਦੇ ਕਈ ਤੰਗ ਹੋਏ ਇੱਥੋਂ ਛਾਲਾਂ ਮਾਰ ਗਏ ਬਾਈ ਇਕੱਠਾ ਹੋ ਜਾਂਦਾ ਬਈ, ਇਹ ਚ ਇਹ ਵੀ ਗੱਲ ਉਹ ਕਿਉਂ ਹੁਣ ਜਿਹੜੇ ਕਈ ਉਧਰੋਂ ਵੀ ਜਿਹੜਾ ਕੋਈ ਆਇਆ ਹੋਵੇ ਉਹ ਵੀ ਤਾਣ ਚ ਹੁੰਦਾ, ਕਈ ਲੈਣ ਵਾਲੇ ਗਏ ਜਿਹੜੇ ਨੇ ਉਹ ਸਵੇਰ ਤੋਂ ਹੀ ਤਾਣ ਚ ਹੋ ਜਾਂਦਾ, ਉਹ ਇੱਥੇ ਦੇ ਧੰਦੇ ਦਾ ਬਹੁਤ ਔਖੇ ਨੇ, ਪੁਰਾਣੇ ਆ ਕੰਮ ਬਹੁਤ ਕਰਨੇ ਪੈਂਦੇ, ਕਈ ਵਾਰ ਥੱਕ ਕੇ ਬੰਦਾ ਕਲੇਸ਼ ਦਾ ਮਾਰਿਆ ਤੂੰ ਛਾਲ ਮਾਰ ਬਹਿੰਦਾ, ਉਹਦੀ ਤਾਂ ਸੁਹਾਗ ਰਾਤ ਰੱਦ ਅੱਧ ਚ ਹੋ ਜਾਂਦੀ ਹੈ, ਜਿਹੜਾ ਇਹੋ ਗੱਲਾਂ ਲੱਗਦੇ ਕਰਦੇ, ਫਿਰ ਸਿਆਣਾ ਬਣਾ ਚੰਗਾ ਯਾਰ ਚੱਜ ਦੇ ਬੋਲ ਬੋਲ, ਐ ਨੀ ਕਰਨਾ, ਲਾ ਲਾਓ ਇਹ ਸਮਾਨ, ਲੱਦ ਲਾਓ ਇਹ ਸਮਾਨ, ਤੇਲ ਚੋਲਾ ਬਾਜ ਲੰਗਰੇ ਅੰਦਰ ਬਸ। ਫੇਰ ਜਿਹੜਾ ਹਫਤਾ 10 ਦਿਨ ਜਾਣੀ 20 ਕੁ ਦਿਨ ਤਾਂ ਉਇਓ ਹੀ ਬੰਦੇ ਨੂੰ ਹਲਵਾਈਆਂ ਦੀ ਕੁੱਤੀ ਵਰਗਾ ਕਰ ਦਿੰਦੇ ਨੇ, ਖਿੱਚ ਲਾਏ ਧੂਲਾ ਹੋਏ ਲਿਆ ਹੋਏ, ਕਈਆਂ ਦਾ ਤਾਂ ਧਾਮ ਦੇ ਬਹਾਨੇ ਡੀਲੇ ਨੂੰ ਪਾਣੀ ਆਉਂਦਾ, ਕਈ ਆਪ ਪੀਣ ਦੇ ਸ਼ੌਕੀਨ ਹੁੰਦੇ ਨੇ, ਉਹ ਪ੍ਰਾਹੁਣ ਦੇ ਆਪਣੇ ਨਾਂ ਨੂੰ ਹਰ ਰੋਜ਼ ਧੌਣ ਮਰੋੜ ਕੇ ਬਹਿ ਜਾਂਦਾ। ਜਿਹੜਾ ਇੰਟਾਇਰਲੀ ਡਿਫਰੈਂਟ ਇੱਕ ਜ਼ਿੰਦਗੀ ਹੈ ਉਹ ਪੰਜਾਬ ਤੋਂ, ਜਿਹੜਾ ਤੁਰਦੇ ਫਿਰਦੇ ਕੋਈ ਆਏ ਡੌਂਕੀਆਂ ਸ਼ੌਂਕੀਆਂ ਚ, ਉਹਨਾਂ ਦਾ ਪਤਾ ਲੱਗ ਜਾਂਦਾ, ਉਹਨਾਂ ਦਾ ਲੈਣ ਵੀ ਨੀ ਜਾਂਦਾ ਕੋਈ, ਉਹਨਾਂ ਨੇ ਕੀ ਪਤਾ ਵਿਚਾਰਿਆਂ ਨੇ ਕਿੱਥੋਂ ਉਤਰਨਾ, ਕਿਹੜੇ ਝੰਡਿਆਂ ਕੰਡਿਆਲੀਆਂ ਝਾੜੀਆਂ ਚੋਂ ਨਿਕਲਣਾ। ਇਹ ਤਾਂ ਮੈਂ ਲੀਗਲ ਤੇ ਅਨਲੀਗਲ ਵਾਲੀ ਗੱਲ ਕਰ ਰਿਹਾ, ਇਹ ਲੀਗੈਲਿਟੀ ਵਾਲੇ ਬੰਦੇ ਨੇ ਜਿਹੜੇ ਐਨ ਪ੍ਰੋਪਰ ਚੈਨਲ ਚ ਆਏ। ਅੱਛਾ ਪੁਆਇੰਟ ਸਿਸਟਮ ਵਾਲਿਆਂ ਨੂੰ ਵੀ ਨੀ ਲੈਣ ਜਾਂਦਾ ਕੋਈ, ਪੁਆਇੰਟ ਸਿਸਟਮ ਵਾਲੇ ਜਿਹੜੇ ਇਕੱਲੇ ਆਏ ਕੋਈ ਨੀ ਬਾਹਰੇ ਲੈਣ ਜਾਂਦੇ, ਇਹ ਵਿਆਹ ਵਾਲਾ ਹੀ ਕੰਮ ਹੈ ਅਸਲ, ਜਿਹੜੇ ਕੈਂਡੀਡੇਟ ਨੇ ਇਹ ਉਹ। ਅੱਛਾ ਆ ਕੇ ਹੁਣ ਘਰ ਬਾਰ ਦਾ ਦੇਖ ਲਿਆ, ਕਮਰਾ ਹੋ ਗਿਆ ਤੇ ਆਹ ਵਾਸ਼ਰੂਮ ਹੈ, ਫਿਰ ਉਹਦੀ ਮੱਤਾਂ ਸ਼ੁਰੂ ਹੁੰਦੀਆਂ ਨੇ ਵਿਚਾਰੇ ਗਰੀਬ ਦੀਆਂ, ਜਾਂ ਕੁੜੀ ਤਾਂ ਵਿਚਾਰੀ ਜੇ ਕੋਈ ਆਉਂਦੀ ਹੈ ਪਹਿਲੀ ਵਾਰ ਉਹਨੂੰ ਬਾਹਲਾ ਪੁੱਛਦੀ ਹੋਈ ਨੀ, ਬੰਦੇ ਨੂੰ ਬੜੀ ਉਤਸੁਕਤਾ ਹੁੰਦੀ ਹੈ ਵੀ ਆਹ ਕਿਵੇਂ ਆ, ਆਹ ਚੀਜ਼ ਕਿਵੇਂ ਆ, ਬੈਂਕ ਕਿਵੇਂ ਆ, ਇੱਥੇ ਦੀ ਕਾਰ ਲੰਘ ਕੇ ਮਸ਼ੀਨ ਚ ਆਹ ਪੈ ਜਾਂਦਾ, ਲਾਈਨ ਚ ਖੜਨਾ, ਆਹ ਖੜਨਾ, ਸੁੱਚਾ ਪੁੱਠੀਆਂ ਨੇ ਇੱਧਰ ਨੂੰ ਜਗਦੀਆਂ ਨੇ ਪਾਣੀ ਦੇ ਵਿੱਚ, ਪਹਿਲੀ ਵਾਰ ਬੰਦਾ ਜਦ ਨਹਾਉਂਦਾ ਉਹਨੂੰ ਦੱਸਣਾ ਵੀ ਔਖਾ ਲੱਗਦਾ ਵੀ ਭਾਈ ਸਾਹਿਬ ਇੰਨੇ ਛਿੱਟੇ ਨੀ ਪਾਉਣੇ, ਇੱਧਰ ਨੂੰ ਇਹਨੂੰ ਬੰਦ ਕਰਨਾ, ਇਹਦੇ ਜਿਹੜਾ ਆਹ ਥੱਲੇ ਟੂਟੀ ਹੈ ਜਿੱਥੋਂ ਪਾਣੀ ਜਾਂਦਾ, ਇਹਦੇ ਚ ਇੱਕ ਛੱਲਾ ਜਿਹਾ ਇਹਨੂੰ ਦੱਬਣਾ ਥੱਲੇ, ਇਹਦੇ ਚ ਤਾਂ ਉੱਪਰੋਂ ਫੁਆਰਾ ਨਿਕਲਦਾ,
कई बार बड़ा गर्म पवा लेना, कई बार बड़ा ठंडा पवा लेना, पई कई बार शर्म का मारा पांच सात दिन वो पानी दे विचों बैठ के टब दे विच जड़ा वा हथां दे विच भर भर के पानी सिटदा, जिवें पंजाब पुराने बजुर्ग नहाउंदे हुंदे खेडते अपने देखला किवें नहाउंदे हुंदे सी, बुक्कां दे नाल चक चक के पानी सिट लैंदे पिंड वाहिगुरू वाहिगुरू करदे ते चल ओनू खासा चिर यह लगता दसते करते वो पुछ लैंदा दस दिन की असर कर लो कहना पानी यह तो उपराला कहे जी ऐ नहीं हुंदा इहदे विचों आ हुंदा, फिर शर्म भी मानता भी कच्छा घर वाली दसू मैनू भी ए चलता वह पता सी मैनू यह गल का तू मैं दस दी है यह पता सी यह गल का मैनू जिहड़ा रेत के पंजाबों भेजा हुंदा कहने दादा रखी उत्थे बेडर हो जांदियां ने जानियां उत्थे कायम रहीदा हुंदा जाके आह आह चीज ऐ करनी आ भाई साहब उत्थे कौंसलर बहुत ने ना भेजण तों पहला बहुत कौंसलर ने दरवाजे आले कौंसलर बाहरले बेड़े आले कौंसलर खूह वाले कौंसलर वो समझाते ने कौंसलिंग करते ने फिर पूरी आ नहीं आया गल होंगी भाई साहब इस तरह नहीं गल जिहड़ा आरती दे नाल दे कणक दी ट्राली ते नहीं बैठा वह कनेडा आने वाले दसू आ गल इत्थे उत्थे आया पता लग्या भाई साहब मैनू यह गल का वडेरे वकील अर्गे बहुत होंगे ते बस फिर तुर पैंदा काम अगे नूं तुरदिआं पहला नाल नाल कॉलर भी सुन लिए फिर रोटी तेन ले जाना ਸੁਨੀਤ ਸਿੰਘ ਗਰੇਵਾਲ ਜੀ ਲਾਈਨ ਨੰਬਰ 2 ਸਤਿਕਾਲ ਜੀ ਮੈਨੂੰ ਡੈਡੀ ਦੀ ਗੱਲ ਚੇਤੇ ਆ ਗਈ ਤੁਸੀਂ ਜਦੋਂ ਆਇਆ ਨਾ ਇੱਥੇ ਮੇਰੇ ਕੋਲੇ ਆ ਕੇ ਚਲੋ ਵੀ ਚਾਹ ਪਾਣੀ ਪੀਤਾ ਆਪਦਾ ਸਾਡਾ ਸਾਡਾ ਤਾਂ ਬੈਠੇ ਫਿਰ ਮੈਂ ਕਿਹਾ ਡੈਡੀ ਸਾਵਰ ਲੈ ਲਿਆ ਤੇ ਚਲੋ ਜੀ ਸਸਤਾ ਕਰਤਾ ਹੋਰ ਸੁਖ ਕਰਤਾ ਚਲੋ ਜੀ ਤਾਂ ਅੰਦਰੋਂ ਆਵਾਜ਼ ਮਾਰੀ ਜਾਵੇ ਆਈ ਇੱਧਰ ਆਈ ਮੈਂ ਕਿਹਾ ਡੈਡੀ ਕੀ ਗੱਲ ਹੋ ਗਈ ਉਹ ਕਹਿੰਦੇ ਮੈਨੂੰ ਪ੍ਰੋਗਰਾਮ ਤਾਂ ਦੱਸ ਇੱਥੇ ਕੀ ਆ राह सोचा भी दब के तुसीं पेडेस्ट्रियन प्रॉपर क्रॉस करना रेडी मैं सीधा तुर पैना ਉਹ ਬਾਈ ਜੀ ਚੱਲ ਗੁਰਦੁਆਰੇ ਜਾਣ ਲੱਗ ਗਏ ਫਿਰ ਪੁਰਾਣੇ ਯਾਰ ਦੋਸਤ ਉਹਨਾਂ ਨੂੰ ਕੋਈ ਨਾ ਕੋਈ ਟੱਕਰ ਗਿਆ ਉੱਥੇ ਸਾਰੇ ਫਿਰ ਉਹ ਦੂਜੇ ਕਿ ਦਿਨ ਆ ਕੇ ਨਵੀਂ ਗੱਲ ਸੁਣਾਉਣ ਲੱਗ ਜਾ ਕਰਨ ਉਹ ਯਾਰ ਅੱਜ ਉਹ ਫਲਾਨਾ ਆਏ ਕਹਿੰਦਾ ਸੀ ਉਹ ਚਮਕੜਾ ਆਏ ਕਹਿੰਦਾ ਸੀ ਤੇ ਦੋ ਕੁ ਦਿਨ ਦਾ ਮੈਂ ਸੁਣੀ ਗਿਆ ਮੁੜ ਕੇ ਮੈਂ ਕਿਹਾ ਡੈਡੀ ਜੋ ਕਹਿੰਦਾ ਅਗਲੇ ਨੂੰ ਕਹੀ ਜਾ ਰਹੇ ਆਪਾਂ ਇੱਥੇ ਆਏ ਰਹਿਣਾ ਬਸ ਮੈਂ ਕਿਹਾ ਸਿਸਟਰ ਫੋਰ ਬਾਈ ਜੀ ਥੈਂਕ ਯੂ ਚੱਲਦੇ ਆ ਕਰਦੇ ਆ ਕੌਂਸਲਿੰਗ ਪੂਰੀ ਵਕੀਲੀ ਵਪਾਰਕ ਸਹਿਜ ਲੈ ਲਈਏ ਤੁਰਦੇ ਆ ਅੱਗੇ ਫਿਰ 1:27 ਹੋਏ ਨੇ ਨਵੀਂ ਜਿਹੜੀ ਰਿਕਰੂਟੀ ਆ ਪਹਿਲੇ ਮਹੀਨੇ ਦੀ ਉਹਦੇ ਬਾਰੇ ਗੱਲਾਂ ਕਰ ਰਹੇ ਹਾਂ ਔਲਖ ਸਾਹਿਬ ਲਾਈਨ ਨੰਬਰ 2 ਤੁਸੀਂ ਵੀ ਤਜਰਬਾ ਦੱਸੋ ਮੈਂ ਜੀ ਇੱਕ ਤੁਸੀਂ ਪਹਿਲਾਂ ਵਿਸ਼ਾ ਸ਼ੁਰੂ ਕੀਤਾ ਸੀ ਨਾ ਅੱਜ ਜਿਹੜਾ ਆਪਣਾ ਜਨਰਲ ਸਾਹਿਬ ਆ ਉਹਦੇ ਬਾਰੇ ਇੱਕ ਸੈਕਸ ਮਿਸਕੰਡਕਟ ਦਾ ਕੇਸ ਆ ਜਿਹੜਾ ਉਹਦੇ ਬਾਰੇ ਮੈਂ ਕਮੈਂਟ ਦੇ ਸਕਦਾ चार लाए सेक्सुअली मिसकंडक्ट किया वा हुण देखो इन्ने साल दे विच ओ रही है ओ आप मानदी आ मेरे ओहदे नाल 20 साल रिलेशनशिप रहे आ उहदे लफ़ज ਆਪ ਵਧਿਆ ਰਿਲੇਸ਼ਨਸ਼ਿਪ ਉਹਨੇ ਇਹ ਨੀ ਵੇਖਿਆ ਵੀ ਮੈਂ ਉਹਦੇ ਨਾਲ ਕੰਮ ਕਰਦੀ ਸੀ ਜਾਂ ਉਹਦੇ ਅੰਡਰ ਕੰਮ ਕਰਦੀ ਸੀ ਹੁਣ ਰਿਲੇਸ਼ਨਸ਼ਿਪ ਤੇ ਵੇਖ ਲਓ ਤੁਸੀਂ ਕਿੰਨੇ ਮਹੀਨੇ ਕਿਤਨਾ ਕੱਢੋਗੇ 20 ਸਾਲ ਹੋ ਗਈ ਦੀ ਰਿਲੇਸ਼ਨਸ਼ਿਪ ਪਰ ਆਪ ਬਣਦੀ ਆ ਉਹਦੇ 8 ਨਿਆਣੇ ਜਿਹਦੇ 8 ਨਿਆਣੇ ਚ 2 ਨਿਆਣੇ ਜਿਹੜੇ ਆ ਇਹਦੇ ਵਾਂਸ ਦੇ ਆ ਇਹਦੇ ਮੇਲ ਦੇ ਨਾਲ ਹੋਏ ਆ ਤੇ ਉਹਨੇ ਕੋਈ ਵੀ ਉਹਨੂੰ ਫਾਈਨੈਂਸ਼ੀਅਲ ਸਪੋਰਟ ਨਹੀਂ ਦਿੱਤੀ ਹੁਣ ਉਹ ਆਪ ਹੀ ਇਸ ਚੀਜ਼ ਦੇ ਵਿੱਚ ਫਸਦੀ ਆ 20 ਸਾਲ ਰਿਸ਼ਤ ਉਹਦੇ ਰਹੀ ਆ ਫਿਰ ਉਹ ਕਹਿੰਦੀ ਆ ਇਹਦੇ 2 ਨਿਆਣੇ ਜੰਮੇ ਉਹਦੇ ਕੋ ਤੋਂ ਤੇ ਇਹਦੇ ਪੂਰਾ ਕੰਸਰਟ ਆ ਤੇ ਇਹਦੇ ਚ ਕੇਸ ਹੀ ਨੀ ਬਣਦਾ ਮੀਡੀਆ ਐਵੇਂ ਚੁੱਕੀ ਜਾਂਦਾ ਉਹ ਵਾਂਸ ਨੂੰ ਤੇ ਨਾਲ ਹੀ ਸਾਡੇ ਆਪਣੇ ਸਾਡੇ ਡਿਫੈਂਸ ਮਿਨਿਸਟਰ ਨੂੰ ਬਦਨਾਮ ਕਰੀ ਜਾਂਦਾ ਕਿਉਂਕਿ ਡਿਫੈਂਸ ਮਿਨਿਸਟਰ ਜਿਹੜਾ ਉਹਦੀ ਫਰੈਂਡਸ਼ਿਪ ਵਾਂਸ ਨਾਲ ਤੇ ਉਹਨੂੰ ਮੁੱਖ ਤੱਕ ਸੀਟੀ ਜਾਂਦਾ ਵਾ
ਸੋ ਇਹ ਜਿਹੜਾ ਮੀਡੀਆ ਇੱਥੋਂ ਵਾਲਾ ਵੀ ਜਿਹੜਾ ਨਾ ਇੰਡੀਆ ਦੇ ਮੀਡੀਆ ਆਗੂ ਕੋਈ ਏਡਾ ਬਾਹਲਾ ਚੰਗਾ ਰੋਲ ਨਹੀਂ ਇਹਦਾ, ਇਵੇਂ ਅਨਨੈਸੈਸਰੀ ਜਾਂ ਦੇ ਖਬਰਾਂ ਲਾਉਣ ਦੀ ਕਰਦਾ ਵਾ ਗੱਲ, ਜਾਂ ਕੋਈ ਨੀ ਜਿਹੜੀ ਆਪ ਲੇਡੀ ਮੰਨਦੀ ਆ ਵੀ ਮੇਰੇ ਦੋ ਨਿਆਣੇ ਇਹਦੇ ਤੋਂ ਹੋਏ ਆ ਤੇ ਹੁਣ ਉਹਦੇ ਦੋ ਨਿਆਣੇ ਹੁਣ ਤੋਂ ਨਾਲ, ਫਿਰ ਹੁਣ ਉਹਨੂੰ ਕੀ ਮਤਲਬ ਇਤਰਾਜ਼ ਇਹਨਾਂ ਗੱਲਾਂ ਦਾ, ਇਹਦੇ ਕੇਸ ਹੀ ਨੀ ਬਣਦਾ ਉਹ ਤੇ ਵਾਸਤੇ, ਉਹਨੂੰ ਮੁਖਦਾ ਤੂੰ ਹੀ ਜਾਣਦਾ। ਚਲੋ ਠੀਕ ਹੈ ਜੀ, ਨਹੀਂ ਬਣਦਾ, ਨਹੀਂ ਬਣਦਾ ਔਲਖ ਸਾਹਿਬ, ਨਹੀਂ ਬਣਦਾ, ਧੰਨਵਾਦ। ਉਹ ਮੰਨਤਾ ਰਹੀ ਹੈ ਵੀ ਮੇਰੇ ਸੰਬੰਧ ਰਹਿਣੇ, ਜੇ ਸੰਬੰਧ ਰਹਿਣੇ ਤਾਂ ਹੀ ਦੋ ਜਵਾਕ ਹੋਏ ਨੇ, ਨਾ ਉਹ ਬਲਾਤਕਾਰ ਕਹਿੰਦੀ ਆ ਕੀਤਾ, ਪਰ ਆਪਣੇ ਰੁਤਬੇ ਨੂੰ ਵਰਤ ਕੇ ਜੇ ਉਹ ਆਪਣੇ ਸਬੋਰਡੀਨੇਟ ਦੇ ਨਾਲ, ਉਹਦਾ ਕੋਈ ਐਥਿਕਸ ਨੀ ਹੈ ਆਪਣੇ ਸਬੋਰਡੀਨੇਟ ਨਾਲ ਕੀ ਉਹ ਸੰਬੰਧ ਰੱਖ ਸਕਦਾ? ਮਾੜੇ ਜੇ ਤੁਸੀਂ ਸਿਆਣੇ ਹੋ ਤੁਸੀਂ ਇਹਦੇ ਬਾਰੇ ਸੋਚ ਕੇ ਦੱਸਿਓ, ਸੋਮਵਾਰ ਨੂੰ ਦੁਬਾਰਾ ਗੱਲ ਕਰ ਲਾਂਗੇ। ਨਾਲੇ ਜਦ ਲੰਘ ਜਾਂਦੀ ਹੈ ਗੱਲ ਉਹਦੇ ਬਾਅਦ ਨਾ ਕਰਿਆ ਕਰੋ ਫੋਨ, ਤੁਹਾਨੂੰ ਮਾਣ ਦੇ ਕਰਕੇ ਕਹਿੰਦਾ ਨੀ ਮੈਂ, ਪਰ ਤੁਸੀਂ ਸਾਰਾ ਮੇਰੀ ਗੱਲ ਚਲਦੀ ਚਲਦੀ ਖਰਾਬ ਹੋ ਜਾਂਦੀ। ਜਦ ਤੁਸੀਂ ਆ ਕੇ ਕਹਿ ਰਹੇ ਹੋ ਮੈਂ ਪੁਰਾਣੀ ਗੱਲ ਕਰਨੀ ਹੈ, ਵੱਡੇ ਹੋ ਤੁਹਾਨੂੰ ਕਹਿ ਦੇਗਾ ਵੀ ਕਰ ਲਓ, ਪਰ ਵੈਸੇ ਆਪੇ ਹੀ ਸੋਚਿਆ ਕਰੋ ਵੀ ਗੱਲ ਮੈਂ ਕੋਈ ਹੋਰ ਕਰ ਰਿਹਾ ਸੀ। ਐਨੀਵੇਜ਼, ਸੋ ਦੁਬਾਰਾ ਜਿਹੜੇ ਸ਼ੁਰੂ ਦੇ ਦਿਨ ਨੇ ਬੰਦੇ ਦੇ ਆਉਂਦੇ, ਇੱਕ ਮਹੀਨਾ ਜਦ ਆਉਂਦਾ ਹੈ ਬੰਦਾ, ਉਹਨੂੰ ਬਹੁਤ ਕੁਝ ਨਵਾਂ। ਇੱਕ ਤਾਂ ਪਿੱਛੋਂ ਤੰਗੀ ਤੁਰਸੀ ਤੇ ਪਰਿਵਾਰ, ਉੱਥੇ ਸੈੱਟ ਇੱਥੇ ਸੈੱਟ, ਪ੍ਰਾਹੁਣਿਆਂ ਦੇ ਰਹਿਣਾ, ਸਹੁਰਿਆਂ ਦੇ ਰਹਿਣਾ, ਤੇ ਉੱਥੇ ਮੈਜਿਸਟਰੇਟ ਬਹੁਤ ਨੇ ਘਰ ਚ ਜਿਹੜੇ ਸਮਝਾਉਂਦੇ ਨੇ। ਦੇਖ ਕਈ ਤਾਂ ਦਾਬੇ ਵਾਲੇ ਨੇ, ਕਈ ਤਾਂ ਨਹੀਂ ਸੁਣਦੇ, ਕਈਆਂ ਨੂੰ ਦੱਸਦੇ ਬਹੁਤ ਨੇ ਹੱਥ, ਕਈ ਤਾਂ ਫਿਰ ਉਂਗਲ ਸਿੱਧੀ ਕਰਕੇ ਸਮਝਾਉਂਦੇ ਨੇ, ਮੂਹਰੇ ਬੈਠਾ ਆਊ ਐ ਉਂਗਲ ਕਰ ਲਓ ਸਿੱਧੀ, ਜਿਵੇਂ ਐ ਪੂਰੀ ਨਾ ਅਕਲ ਦਿੰਦਾ ਮੈਂ ਐ ਨੀ ਗੱਲ ਕਰ ਸਕਦਾ। ਇੱਕ ਵਾਰ ਨਵੇਂ ਨਵੇਂ ਜਦ ਆਏ ਕਿਤੇ ਰੋਟੀ ਖਾਣ ਚਲੇ ਗਏ, ਉਹ ਨਾ ਕੋਈ ਲੈਣਾ ਨਾ ਕੋਈ ਦੇਣਾ, ਨਾ ਮੇਰਾ ਉਹਦਾ ਪ੍ਰੋਫੈਸ਼ਨ, ਨਾ ਉਹਦਾ ਕੰਮ, ਨਾ ਕੋਈ ਧੰਦਾ, ਉਹ ਉਂਗਲੀ ਨਾਲ ਸਮਝਾਉਣ ਜਿਉਂ ਲੱਗਿਆ ਜੇ ਨਾ ਮੈਂ ਦਾਦਾ ਵਾਲੀਓ ਸਿੱਧਾ ਆਇਆ ਹੁਣ ਇੱਥੇ ਤਾਈ ਸਾਹਿਬ ਆਹ ਗੱਲ ਨੀ ਹੁੰਦੀ। ਉਹ ਕੱਛਾਂ ਦੇ ਵਿੱਚੋਂ ਹੱਥ ਕੱਢੇ ਉਂਗਲ ਫੇਰ ਕੱਢ ਲਓ, ਕੱਛਾਂ ਚੋਂ ਹੱਥ ਕੱਢੇ ਉਹ ਉਂਗਲ। ਮੈਂ ਆਪਣੀ ਚਾਹ ਪੀਤੀ ਹੋਈ, ਉਹਨੇ ਤਿੰਨ ਪੈਗ ਲਾਏ ਹੋਏ, ਜਦ ਤੱਕ ਉਹ ਪੂਰਾ ਲਾਲ ਨੀ, ਉਹਦੀਆਂ ਗੱਲਾਂ ਹੋਈਆਂ ਉਹਨੇ ਖੜਾ ਵੀ ਨਹੀਂ ਛੱਡਿਆ। ਇੱਥੇ ਆਹ ਗੱਲ ਹੋ ਜਾਂਦੀ ਆ, ਇੱਥੇ ਐ ਨੀ ਗੱਲ ਕਰਦੇ ਭਾਈ ਸਾਹਿਬ, ਇੱਥੇ ਆਹ ਗੱਲ ਹੋ ਜਾਂਦੀ ਆ, ਇੱਥੇ ਨਾਲੇ ਇੱਥੇ ਨੀ ਪ੍ਰਾਹੁਣਿਆਂ ਪ੍ਰਾਹੁਣਿਆਂ ਦਾ ਬਾਹਲਾ ਹੁੰਦਾ, ਇੱਥੇ ਇੱਥੇ ਗੱਲ ਹੋਰ ਹੈ। ਨਾ ਤਾਂ ਉਹ ਬਿਜਲੀ ਬੰਦੇ ਬਾਕੀ ਗੱਲ ਕਹਿਣੀ ਕੀ ਚਾਹੁੰਦਾ, ਨਾ ਉਹ ਗਾਹ ਕਰੇ, ਨਾ ਉਹ ਗਾਹ ਕਰੇ, ਨਾ ਉਹ ਪਿੱਛੇ ਕਰੇ ਕਿਸੇ ਪਾਸੇ ਨੂੰ, ਇੱਥੇ ਆਹ ਗੱਲਾਂ ਨੀ ਇੱਥੇ ਹੁੰਦੀਆਂ। ਮੈਂ ਉਹਨੂੰ ਕਹਿੰਦਾ ਕਿਹੜੀਆਂ ਗੱਲਾਂ ਹੁੰਦੀਆਂ, ਬਸ ਇੱਥੇ ਪੰਜਾਬ ਵਾਲੀਆਂ ਨੀ ਹੁੰਦੀਆਂ ਗੱਲਾਂ, ਮੈਂ ਤੁਹਾਨੂੰ ਦੱਸਾਂਗਾ, ਉੱਥੇ ਵਾਲੀਆਂ ਉੱਥੇ ਰਹਿ ਗਈਆਂ, ਇੱਥੇ ਜ਼ਿੰਦਗੀ ਹੋਰ ਹੈ, ਇੱਥੇ ਗੋਰਿਆਂ ਦਾ ਮੁਲਕ ਆ, ਸਵਰਗ ਮੁਲਕ ਆ ਇਹ, ਇੱਥੇ ਕੁਛ ਨੀ ਗੱਲ ਤੇ ਹੋਣ ਦਿੰਦੇ, ਤੇਰੇ ਮਨ ਚ ਹੋਵੇ ਭੈ ਕਿਤੇ। ਤਾਜ਼ਾ ਉਹਨੇ ਆ ਕੇ ਡਾਂਗ ਦੀ ਲਾਈ, ਹੱਥ ਉੱਤ ਪੈਰ ਧੋਤੇ ਆਪਣੇ ਸਵਾਰ ਕੇ, ਆਉਂਦੇ ਉਹਨੇ ਰਸੋਈ ਦੇ ਵਿੱਚੋਂ ਆਪਣਾ ਮਾਰਿਆ ਖੁੱਲੂ ਤੇ ਚਾਹ ਪੀ ਕੇ ਆ ਕੇ ਜੀ ਉਹਦਾ ਮੇਰੇ ਸਾਹਮਣੇ ਹੋ ਗਿਆ ਤੇਜ ਗਲਾਸ, ਉਹ ਪੀਵੇ ਤੇ ਉਂਗਲ ਚੱਕ ਲਵੇ। ਇਹ ਫਰਕ ਆ ਦੇਸ਼ ਦਾ ਬਹੁਤ ਆ, ਅਸੀਂ ਅਸੀਂ ਜਿਹੜੇ ਪੁਰਾਣੇ 25 ਸਾਲ ਪਹਿਲਾਂ ਬੰਦੇ ਆਏ ਹੋਏ ਆ, ਅਸੀਂ ਤਾਂ ਇੱਥੇ ਬਹੁਤ ਕੁਛ ਦੇਖਿਆ। ਮੈਂ ਦੱਸਾਂ ਗੱਲ, ਭਾਸ਼ਾ ਸਾਨੂੰ ਨੀ ਸੀ ਆਉਂਦੀ, ਮੈਂ ਹੁਣ ਵੀ ਨੀ ਆਉਂਦੀ, ਮੈਨੂੰ ਕਹਿੰਦਾ ਹੁਣ ਵੀ ਨੀ ਆਉਂਦੀ, ਪਰ ਬਹੁਤ ਔਖਾ ਸੀ ਇੱਥੇ ਕੰਮ, ਇੱਕੋ ਹੀ ਗੋਰੇ ਦੇ ਲੱਗਿਆ ਹੋਇਆ ਮੈਂ ਤਾਂ 25 ਸਾਲ ਹੋ ਗਏ, ਉੱਥੇ ਹੀ ਆ ਬਸ, ਕਰਦੇ ਕੀ ਆ, ਕਰਨਾ ਕੀ ਆ, ਇੱਥੇ ਖੇਤੀ ਕਰਦੇ ਆ, ਹੋਰ ਕੀ ਕਰਦੇ ਆ, ਬਲੂ ਬੇਰੀ ਆ, ਕਦੇ ਵੱਢ ਲੈਣਾ, ਕਦੇ ਟੁੱਕ ਲੈਂਦੇ ਆ, ਸਪਰੇਹਾਂ ਕਰਦੇ ਰਹਿੰਦੇ ਆ ਬਸ, ਜਾਂ ਆਲੂ ਪੱਟਦੇ ਰਹਿੰਦੇ, ਗਾਜਰਾਂ ਬੀਜੀਆਂ ਹੋਈਆਂ ਉਹਦੀਆਂ ਗਾਜਰਾਂ ਵੀ ਪੱਟਦੇ ਆ। ਬੰਦਾ ਫਿਰ ਤੈਨੂੰ ਕਹਿੰਦਾ ਕਿਵੇਂ ਆ, ਬਸ ਕਹਿੰਦਾ ਕੰਮ ਕੀ ਆ, ਸਵੇਰੇ ਜਾਣਾ, ਬੰਦੇ ਲੈ ਜਾਂਦੇ ਨੇ ਤੇ ਉੱਥੇ ਲਾ ਦਿੰਦੇ ਨੇ ਰੋਟੀਆਂ, ਅਸੀਂ ਲੈ ਜਾਂਦੇ ਨਾਲ, ਫਿਰ ਸਾਨੂੰ ਚਾਹ ਪੀਣ ਨੂੰ ਦੇ ਦਿੰਦਾ, ਹੋ ਗਏ ਉੱਠ ਖੜਦੇ ਹਾਂ ਅਸੀਂ ਤੇ ਫਿਰ ਲੱਗ ਜਾਂਦੇ ਹਾਂ, ਗੇੜਾ ਨੀ ਮਾਰਦਾ ਸਾਡੇ ਕੋਲ, ਸਾਡੇ ਸਿਰ ਤੇ ਰੱਖਿਆ ਹੋਇਆ ਕੰਮ, ਜਿੰਨਾ ਮਰਜ਼ੀ ਵੱਧ ਕਰ ਲਈਏ ਘੱਟ ਕਰ ਲਈਏ, ਦੇਖ ਲਾ 25 ਸਾਲੇ ਗੋਰਿਆਂ ਨੇ ਕੰਮ ਕਰਨਾ ਬਹੁਤ ਵਧੀਆ ਕਹਿਦਾ। ਮਸ਼ੀਨਾਂ ਵੀ ਇੱਥੇ ਬਹੁਤ ਵੱਡੀਆਂ, ਟਰੈਕਟ ਬਹੁਤ ਵੱਡੇ ਨੇ, ਤੈਨੂੰ ਲੈ ਕੇ ਚੱਲਾਂ ਦਿਖਾਵਾਂ ਟਰੈਕਟ, ਇੱਥੇ 10-10 ਇੱਥੇ ਟਾਇਰ ਵਾਲੇ ਟਰੈਕਟ ਨੇ, ਜਿਹੜੀ ਉਹਨੇ ਇੰਨੀ ਜਿਹੜੀ ਪੂਰੀ ਰਿਗਰੂਟੀ ਵਾਲੇ ਬੰਦੇ। ਅੱਛਾ ਕੰਮ ਕਰਨ ਵਾਲੇ ਦੇ ਬੰਦੇ ਦੇ ਆ, ਜੇ ਹੁਣ ਵਧੀਆ ਘਰ ਚ ਚਲੇ ਜਾਵੇ, ਨਵਾਂ ਬੰਦਾ ਆਇਆ, ਜਦ ਘਰ ਵਾਲੇ ਬਿਠਾਉਂਦੇ ਆ ਸੋਫਿਆਂ ਤੇ ਚੱਕਦੇ ਆ ਖੇਸੀਆਂ ਲੈਦਰ ਵਾਲਿਆਂ ਤੋਂ, ਉੱਥੇ ਬਿਠਾ ਲੈਂਦੇ ਆ ਬੰਦੇ ਨੂੰ, ਫਿਰ ਉੱਥੇ ਗੱਲਾਂ ਚੱਲਦੀਆਂ, ਕਿੰਨੀਆਂ ਲਾਟਾਂ ਸੱਤ ਕਰਾ ਲਈਆਂ, ਇਸ ਵਾਸਤਾ ਸੱਤ ਹੋਲਡ ਕਰਾ ਲਈਆਂ,
ਆਉਣੀਆਂ ਸਕਦੇ, ਦੋ ਲੱਗੇ ਹੁੰਦੇ ਨੇ, ਤੀਜਾ ਗੱਭੇ ਬੈਠਾ ਹੁੰਦਾ, ਉਹਨੂੰ ਕੀ ਪਤਾ ਕਿਹੜੀ ਲਾਟ ਕਿਹੜੀ ਬਲਾ ਕਿਹਨੇ ਕਰਨੀ ਆ, ਕਿੱਥੇ ਜਾਣੀ ਆ, ਉਹ ਤਾਂ ਉਹਨੂੰ ਕੁਛ ਨੀ ਪਤਾ ਵਿਚਾਰੇ, ਉਹ ਤਾਂ ਬਸ ਲੱਗਿਆ ਹੋਇਆ ਤੇ ਚੱਕੀ ਜਾਂਦੇ ਨੇ ਕੰਮ, ਆਹ ਲੈ ਲਿਆ ਉਹ ਲੈ ਲਿਆ, ਬਸ ਦੋ ਉੱਧਰ ਬਣਦੇ ਨੇ ਇੱਕ ਇੱਧਰ ਬਣਦਾ, ਹਰ ਘਰ ਬਸ ਇਹ ਫ੍ਰੀ ਹੋ ਜਾਣਾ ਤੇ ਦੂਜਾ ਲੈ ਲੈਣਾ ਦੂਜਾ ਕਰ ਲੈਣਾ। ਫਿਕਰ ਨਾ ਕਰ ਤੂੰ ਵੀ, ਇਹ ਵੀ ਅਸੀਂ ਵੀ ਤੇਰੇ ਵਾਂਗੂ ਹੀ ਆਏ ਸੀ 30 ਸਾਲ ਪਹਿਲਾਂ, ਅਸੀਂ ਵੀ ਤੇਰੇ ਵਾਂਗੂ ਹੀ ਆਏ ਸੀ, ਅਸੀਂ ਬੈਠੇ ਸੀ ਅਸੀਂ ਕਿਸੇ ਦੇ ਘਰੇ ਜਾ ਕੇ, ਤੂੰ ਮਨ ਤੇ ਵਜਨ ਨਾ ਕਰੀਏ ਚੀਜ਼ ਦਾ, ਤੇਰਾ ਵੀ ਬਣਜੂ ਸਭ ਕੁਛ। ਉਹ ਕਹਿੰਦਾ ਵੀ 30 ਸਾਲ ਕਾਹਦਾ ਹੈ, ਬਹੁਤ ਔਖਾ ਹੈ, ਤਾਂ 7 ਘਰਾਂ ਦੀ 6 ਘਰਾਂ ਦੀ ਗੱਲ ਚੱਲਦੀ। ਹੋਰ ਤੂੰ ਸੁਣਾ ਫਿਰ ਉੱਥੇ ਕਿਵੇਂ ਸੀ ਪਿੰਡ, ਸਭ ਠੀਕ ਠਾਕ? ਹਾਂਜੀ ਲਾਲਾ ਨਾਲੇ ਪਿੱਗ ਲਾਈ ਚੱਲ, ਤੂੰ ਪਿੱਛੇ ਗੱਲਾਂ ਸੁਣੀ ਚੱਲ, ਵਿੱਚੇ ਜਵਾਕ ਨੂੰ ਪੁੱਛੀ ਜਾਣਗੇ ਜਿੰਮ ਜਾਇਆ ਤੂੰ, ਕੀ ਕੀਤਾ ਜਿੰਮ ਚ, ਉੱਥੇ ਖਿਆਲ ਰੱਖਿਆ ਕਰ, ਉੱਥੇ ਜਿੰਮ ਚ ਗੋਲੀਆਂ ਗਾਲੀਆਂ ਵੀ ਬਹੁਤ ਚੱਲਦੀਆਂ ਨੇ, ਬਾਹਰ ਦੇ ਬੰਦੇ ਪਾਰਕਿੰਗ ਸੱਜਰੇ ਆਇਆ ਕਰੋ ਘਰੇ ਬੰਦੇ ਤੇ, ਇੰਨੀ ਜਾਣੀ ਇਨਫੋਰਮੇਸ਼ਨ ਇਕੱਠੀ ਵਧਾ ਦਿੰਦੇ ਨੇ, ਬਹੁਤ ਇਕੱਠੀ ਵਧਾ ਦਿੰਦੇ ਨੇ। ਨਾਲੇ ਉਹਨੂੰ ਕਹੀ ਜਾਣਗੇ ਗੱਬੇ ਬਿਠਾਏ ਨੂੰ, ਅੱਛਾ ਕਰੇਗਾ ਕੀ ਤੂੰ? ਮੈਂ ਜੀ ਬਸ ਮੈਂ ਆਇਆ ਉੱਥੋਂ, ਬਸ ਜੀ ਮੈਂ ਹੁਣ ਪੜ੍ਹਾਈ ਕਰੂ ਆਪਣੀ 2 ਸਾਲ। ਅੱਛਾ ਪੜ੍ਹਨਾ ਤੈ ਫਿਰ? ਭਾਈ ਕਹਿੰਦੇ ਮਹਿੰਗੀ ਬਹੁਤ ਆ ਇੱਥੇ। ਹਾਂਜੀ ਬਸ ਐ ਕਰਾਂਗੇ, ਤੂੰ ਰਹਿਣ ਦੇ ਪੜ੍ਹਾਈ ਪੜੂਈ ਨੂੰ, ਤੂੰ ਐ ਕਰ, ਸਾਡਾ ਬੰਦਾ ਰਿਸ਼ਤੇਦਾਰ ਆ ਇੱਕ, ਉਹਨੇ ਟਰੱਕਾਂ ਦੀ ਕੰਪਨੀ, ਤੈਨੂੰ ਟਰੱਕ ਤੇ ਚੜਾਉਣੇ ਆ, ਜਦ ਨੂੰ 2 ਸਾਲ ਨੂੰ ਭਾਈ ਸਾਹਿਬ ਤੂੰ ਚੜ ਬਾਹਰ ਨਿਕਲਣਾ ਪੜ੍ਹ ਕੇ, ਤੈਨੂੰ ਕੀ ਪਤਾ ਨੌਕਰੀ ਮਿਲਿਆ ਕਰੇ, 2 ਸਾਲ ਨੂੰ ਤੂੰ ਘਰ ਲੜ ਜੋਗਾ ਹੋ ਜਾਣਾ। ਇਹ ਪਹਿਲੇ ਦਿਨ ਦੀ ਬੰਬਾਰਡਮੈਂਟ ਆ, ਪਹਿਲੇ ਹਫ਼ਤੇ ਦੀ, ਹੁਣ ਤਾਂ ਕੁਆਰੰਟੀਨ ਚ 11-12 ਦਿਨ ਲੱਗ ਜਾਂਦੇ ਨੇ ਬੰਦੇ ਦੀ ਰੋਟੀ ਰਾਟੀ, ਹੁਣ ਤਾਂ ਘੱਟ ਖਲਾਉਂਦੇ ਨੇ। ਇਹ ਤੀਜੇ ਜੇ ਬੁੱਧਵਾਰ ਨੂੰ ਉਤਰਿਆ, ਸ਼ੁੱਕਰਵਾਰ ਦੀ ਕਲਾਸ ਹੈ ਇੱਕ ਦਿਨ ਲੰਘ ਕੇ, ਮਤਲਬ ਉਹਦੇ ਤੇ ਇੰਨੀ ਆਲੇ ਦੁਆਲੇ ਬੰਦੇ ਤੇ ਪ੍ਰੈਸ਼ਰ ਆ, ਉਹਨੂੰ ਵਾਸ਼ਰੂਮ ਦੀ ਬਹਿਣਾ, ਉੱਠਣਾ ਘਰ ਚ ਉੱਠਣਾ, ਰੋਟੀ ਖਾਣੀ, ਠੰਡਾ ਦੁੱਧ ਪੀਣਾ, ਤੇ ਬੰਦੇ ਜਾਣੂ ਬੰਦਾ ਉਤਰੋ ਉਤਰਦਾ 9-10 ਵਜਦੇ ਨੂੰ, ਘਰੇ ਤਾਂ ਬੰਦਾ ਹੀ ਕੋਈ ਨੀ, ਆਲੇ ਦੁਆਲੇ ਕੱਖ ਨੀ ਹੈ, ਬਾਹਰ ਨਿਕਲਣੋਂ ਡਰਦਾ ਵੀ ਕਿੱਧਰ ਨੂੰ ਜਾਊ, ਆਊ ਤੇ ਜਾਊ ਕਿੱਧਰ ਨੂੰ। ਫੇਰ ਆਥਣੇ 5 ਵਜੇ ਦਾ ਦਰਵਾਜੇ ਖੁੱਲਦੇ ਨੇ, ਲਾਈਨਾਂ ਲੱਗਦੀਆਂ ਨੇ ਲੰਚ ਵਾਲੇ ਬੋਕਸਿਆਂ ਦੀਆਂ, ਫਿਰ ਉਹਨੂੰ ਹੁੰਦਾ ਜਦ ਉਹਨੂੰ ਲੱਗ ਜਾਂਦੇ ਨੇ ਅਗਲੇ ਕੰਮਾਂ ਚ, 8 ਦਿਨ 8 ਵੱਜ ਜਾਂਦੇ ਨੇ, ਬੈਠੋ ਵੀ ਬੈਠੋ, ਰੋਟੀ ਵੀ ਰੋਟੀ, ਖਾਓ ਵੀ ਖਾਓ, ਚਲੋ ਸਾਜਰੇ ਫੇਰ ਜਾਣਾ। ਉਹ ਕਹਿੰਦਾ ਯਾਰ ਬੜੇ ਤਾਂ ਫਸੇ, ਉਹ ਪ੍ਰਾਹੁਣੇ ਦਾ ਇਹਦਾ ਕਾਰਡ ਕੂਡ ਵੀ ਕਰਾਓ ਅਪਲਾਈ, ਭਾਈ ਬਜ਼ੁਰਗ ਆਥਣੇ ਬੈਠਾ ਕਹੂ, ਇਹਦਾ ਕਾਰਡ ਲਿਆਓ ਬਣਵਾ ਕੇ ਚਿੱਟੇ ਰੰਗ ਦਾ। ਆਹੋ ਬਾਪੂ ਕਰਵਾਉਣੇ ਆ ਸੋਸ਼ਲ ਇੰਸ਼ੋਰੈਂਸ ਨੰਬਰ, ਛੁੱਟੀ ਕਰਨੀ ਪਊ ਇੱਕ ਦਿਨ, ਲਿਜਾਂਦੇ ਆ ਫਿਰ ਕਰਦੇ ਆ। ਹੋਰ ਤੇਰਾ ਆੜੀ ਉੜੀ ਨੀ ਹੈ ਇੱਥੇ ਕੋਈ ਪ੍ਰਾਹੁਣਾ ਆ, ਕੋਈ ਮਿੱਤਰ ਕਾਲਜ ਸਕੂਲ ਦਾ ਕੋਈ? ਫਿਰ ਉਹ ਆਪਣੀ ਡੈਰੀ ਕੱਢਦਾ, ਡੈਰੀ ਵਾਲੇ ਕਿਹੜਾ ਘਰੇ ਬੈਠੇ ਨੇ, ਉਹ ਕਹਿੰਦੇ ਕੋਈ ਨਾ ਵੀਕਐਂਡ ਤੇ ਆਵਾਂਗੇ। ਵੀਕਐਂਡ ਵਾਲਿਆਂ ਦਾ ਸਭ ਤੋਂ ਵੱਡਾ ਕੰਮ ਪਹਿਲਾਂ ਕੀ ਹੁੰਦਾ, ਚੱਲ ਗੁਰਦੁਆਰੇ ਤੈਨੂੰ ਦਰਸ਼ਨ ਕਰਾਈਏ, ਪਹਿਲਾਂ ਗੁਰਦੁਆਰੇ ਲਿਜਾਂਦੇ ਨੇ। ਅਗਲਾ ਕਹਿੰਦਾ ਬੰਦਾ ਬੰਦਾ ਵੀ ਸੰਗਤ ਦੇਖ ਕਿੰਨਾ ਆਰਾਮ ਹੈ, ਕਿਵੇਂ ਬੈਠੇ ਨੇ, ਸਾਰੀਆਂ ਚੀਜ਼ਾਂ ਵਧੀਆ। ਆਥਣ ਵਾਲੀ ਜਿਹੜੀ 7 ਘਰਾਂ ਦੇ ਵਿੱਚ ਪਹਿਲੇ 10 ਦਿਨਾਂ ਦਾ ਜਿਹੜਾ ਖਾਣਾ ਹੈ, ਉਹ 10 ਦਿਨਾਂ ਦਾ ਖਾਣਾ ਜਿਹੜਾ, ਉਹ ਚ 10 ਦਿਨਾਂ ਦਾ ਅਲੱਗ ਤਜਰਬਾ ਉਹਦਾ, ਜਿਹਦੇ ਚ ਕਮਾਈਆਂ ਨੇ, ਜਿਹ ਚ ਟ੍ਰੇਨਿੰਗਾਂ ਨੇ, ਜਿਹਨਾਂ ਚ ਦੱਸਣਾ, ਜਿਹੜੇ ਉਂਗਲ ਵਾਲੇ ਨੇ ਜਿਹਨਾਂ ਦੇ ਮੂਹਰੇ ਉਂਗਲ ਨਾਲ ਸਮਝਾਉਣਾ, ਉਹ ਨੇ ਹਰ ਇੱਕ ਬੰਦਾ ਅਲੱਗ ਅਲੱਗ ਟ੍ਰੇਨਿੰਗ। ਇੱਕ ਉਹਦਾ ਹਾਜ਼ਮਾ ਸੈੱਟ ਨੀ ਆਉਂਦਾ, 4 ਘੰਟੇ ਚ ਸਾਰਾ ਕੁਛ ਕਰਨਾ ਹੈ, 8 ਵਜੇ 7 ਵਜੇ ਗਿਆ, 11 ਵਜਦੇ ਨੂੰ ਸ਼ਟਰ ਬੰਦ ਹੋਣਾ, 4 ਘੰਟਿਆਂ ਚ ਚਾਹ, 4 ਘੰਟਿਆਂ ਚ ਰੋਟੀ ਹੈ, 4 ਘੰਟਿਆਂ ਚ ਜੂਸ ਹੈ, 4 ਘੰਟਿਆਂ ਚ ਪੇਕ ਵਾਲੇ ਨੇ ਜਿਹੜੇ ਪੇਕ ਲਾਉਂਦੇ ਨੇ, ਬਹੁਤ ਕੰਮ ਹੈ 4 ਘੰਟੇ ਚ। ਉਹ ਤਾਂ ਮਤਲਬ ਐ ਥੋੜਾ ਵੀ ਰੋਟੀ ਨੀ, ਉਹ ਤਾਂ ਐ ਵੀ ਫਾਰਮੈਲਿਟੀ ਲਿਆ ਹੀ ਚੱਲ, ਹੁਣ ਤੂੰ ਗਰਮ ਕਰਕੇ ਝੱਬੀ ਚੱਲ। ਮੈਂ ਨਾ ਯਾਰ ਮੈਂ ਤਾਂ ਮੈਂ ਨੀ ਖਾਣ, ਲੈ ਲਿਆਂਦੇ ਹੋਏ ਨੇ, ਹੁਣ ਸਿੱਟਣੇ ਥੋੜਾ ਨੇ ਯਾਰ, ਤੈਨੂੰ ਖਾਣੇ ਪੈਣਗੇ। ਮੂੰਹ ਤੇ ਕਹਿ ਦੇ ਵਪਾਰਕ ਸੰਦੇਸ਼, ਤੁਹਾਡੀਆਂ ਪਹਿਲੀਆਂ ਰੋਟੀਆਂ ਦੀ ਵੀ ਸੁਣਾਓ ਕੋਈ ਗੱਲਬਾਤ, ਆ 604-1848-247-1550, ਪਹਿਲੀਆਂ ਰੋਟੀਆਂ ਦਾ ਤਜਰਬਾ ਸੱਚ ਦੱਸਿਓ ਆ ਕੇ, ਜੇ ਦੱਸਣਾ, ਨਹੀਂ ਤਾਂ ਫਿਰ ਮੈਂ ਸੁਣਾਈ ਜਾਣੀ। ਬੰਦੇ ਨੂੰ ਲੈ ਆਏ ਏਅਰਪੋਰਟ ਤੋਂ, ਏਅਰਪੋਰਟ ਲਿਆ ਕੇ ਟੈਚੀ ਟੁਚੀ ਧੋ ਕੇ ਅੰਦਰ ਨੂੰ ਕਰ ਲਏ, ਜੁੱਤੀਆਂ ਲਾਹ ਤੀਆਂ ਟੱਬਰ ਨੇ, ਉਹਨੇ ਵੀ ਜੁੱਤੀ ਲਾਹ ਤੀ,
ਉਹਨੇ ਕਹਿੰਦਾ ਵੀ ਮੇਰੇ ਖਾਨੀ ਆਉਣ ਕਰਕੇ ਖੰਡ ਪ੍ਰਕਾਸ਼ ਖੰਡ ਪਾਠ ਪ੍ਰਕਾਸ਼ ਕਰਾਇਆ ਉੱਪਰ ਨੂੰ ਪੌੜੀਆਂ ਚੜੀ ਜਾਣ ਜਾਵੇਗਾ ਵੀ ਅੰਦਰ ਖੰਡ ਪਾਠ ਪ੍ਰਕਾਸ਼ ਹੈ ਮੱਥਾ ਟੇਕਣ ਨੂੰ ਉਹ ਘਰ ਵਾਲੀ ਨੂੰ ਕਹਿੰਦਾ ਇੰਨੇ ਦਾ ਇੱਥੇ ਮੱਥਾ ਟੇਕਦੇ ਕਹਿੰਦੀ ਕਿਹਨੂੰ ਸਾਰੇ ਲਈ ਜੀ ਕੀ ਕਹਿ ਰਹੇ ਤੁਸੀਂ ਕਹਿੰਦਾ ਉੱਪਰ ਜੁੱਤੀਆਂ ਲਾਹੀ ਅੰਦਰ ਉੱਪਰ ਖੰਡ ਪਾਠ ਖੁੱਲਿਆ ਹੋਇਆ ਮੇਰੇ ਆਉਣ ਕਰਕੇ ਉਹ ਕਹਿੰਦੇ ਜੀ ਇੱਥੇ ਜੁੱਤੀ ਲਾ ਕੇ ਅੰਦਰ ਵੜ ਰਹੇ ਕਹਿੰਦਾ ਬੜਾ ਪੰਗਾ ਪਿਆ ਯਾਰ 264 ਵਾਲੀ ਜਿਹੜੀ ਮੱਖਣੀ ਵਿਕਦੀ ਹੁੰਦੀ ਸੀ ਹੁਣ ਤਾਂ ਨੀ ਲਿਆਉਂਦੇ ਉਹ 264 ਵਾਲੀ ਮੱਖਣੀ ਇੱਕ ਮਹੀਨੇ ਬਹੁਤ ਗੱਲੇ ਦਿੰਦੇ ਨੇ ਨਵੇਂ ਬੰਦੇ ਮੈਂ ਬਣਾਉਣਾ ਕੀ ਯਾਦ ਰੱਖਣੀ ਆ ਪੰਜਾਬ ਵਾਲੀ ਮੱਖਣੀ ਆ ਸਿੱਟ ਅੰਦਰ ਠੰਡਾ ਕਰ ਦਿੰਦੇ ਉੱਪਰੋਂ ਬਾਹਰ ਲੋ ਉਹਨਾਂ ਨੂੰ ਪਤਾ ਵੀ ਮੁੜ ਕੇ ਘਰੀਟਾਂ ਬੇਰੀਆਂ ਦੀਆਂ ਜਿਹੜੀਆਂ ਬਾਹਾਂ ਤੇ ਪੈਣੀਆਂ ਨੇ ਉਹ ਵੀ ਇਹਦੇ ਹੀ ਪੈਣੀ ਆ ਮਨਪ੍ਰੀਤ ਸਿੰਘ ਜੀ ਲਾਈਨ ਨੰਬਰ 2 ਹੈਲੋ ਹਾਂਜੀ ਹੈਲੋ ਹੈਲੋ ਸਤਿ ਸ੍ਰੀ ਅਕਾਲ ਜੀ ਹਾਂਜੀ ਹਾਂਜੀ ਸਤਿ ਸ੍ਰੀ ਅਕਾਲ ਕੈਪ ਸਾਹਿਬ ਆਹੀ ਦੱਸਣਾ ਸੀਗਾ ਮੈਂ ਕਿਹਾ ਜਦੋਂ ਮੈਂ ਆਇਆ 2011-12 ਦੀ ਗੱਲ ਆ ਤੇ ਜਦੋਂ ਉੱਪਰ ਰਾਤ ਦਾ ਟਾਈਮ ਸੀਗਾ ਤੇ ਲਾਈਟਾਂ ਜਗਣ ਵੀ ਲੱਗ ਗਈ ਬਸ ਸਵਰਗਾਂ ਚ ਆ ਗਏ ਨਾ ਜੋ ਉਤਰਾਈਆਂ ਚੜਾਈਆਂ ਥੱਲੇ ਉੱਪਰ ਹੋਵੇ ਤੇ ਆ ਗਏ ਅਸੀਂ ਘਰੇ ਆ ਗਏ 2-4 ਦਿਨਾਂ ਚ ਪਹਿਲਾਂ ਤਾਂ ਮੈਨੂੰ ਦੂਜੇ ਦਿਨ ਹੀ ਪਹਿਲਾਂ ਵਾਸ਼ਰੂਮ ਚ ਲੈ ਕੇ ਗਏ ਮੇਰੀ ਵਾਈਫ ਦਾ ਕਜ਼ਨ ਸੀਗਾ ਮੇਰਾ ਫਰੈਂਡ ਵੀ ਸੀ ਤੇ ਉਹ ਮੈਨੂੰ ਭਾਈ ਕਹਿੰਦਾ ਤੈਨੂੰ ਪਹਿਲਾਂ ਵਾਸ਼ਰੂਮ ਦਾ ਦੱਸ ਦਿਆਂ ਵੀ ਇੱਥੇ ਵੀ ਕਹਿੰਦਾ ਮੈਂ ਜਦੋਂ ਆਇਆ ਸੀ ਮੈਨੂੰ ਵੀ ਕਿਸੇ ਨੇ ਦੱਸਿਆ ਸੀਗਾ ਵੀ ਐਂ ਕਰਨਾ ਵੀ ਕੁਛ ਵੀ ਪਾਣੀ ਨਾ ਡਿੱਗੇ ਕੋਈ ਕਿਸੇ ਦੇ ਘਰੇ ਵੀ ਜਾਣਾ ਕੋਈ ਚਿੱਟਾ ਨੀ ਪੈਣਾ ਚਾਹੀਦਾ ਮੈਂ ਕਿਹਾ ਜੀ ਠੀਕ ਆ ਉਸ ਤੋਂ ਬਾਅਦ 2-4 ਦਿਨ ਗੱਲਾਂ ਗੁੱਲਾਂ ਹੋਈਆਂ ਭਾਈਆਂ ਨੂੰ ਆਪਣੇ ਸਾਰੇ ਕੰਮਾਂ ਕਾਰਾਂ ਦੇ ਘਰਾਂ ਕੰਸੈਸ਼ਨ ਵਾਲੇ ਸੀਗੇ ਤੇ ਜਾਨੂ ਭਾਈ ਹੁਣ ਅੱਛਾ ਫਿਰ ਵੀ ਕੀ ਕੰਮ ਕਰਨਾ ਕੀ ਕੰਮ ਕੋਈ ਕਹਿੰਦਾ ਤੈਨੂੰ ਲਾਉਂਦੇ ਆ ਆਪਾਂ ਹਾਰਡ ਡਿਸਕ ਤੈਨੂੰ ਆਪਾਂ ਦੂਜੇ ਤੇ ਪ੍ਰਮਿਕ ਤੇ 4-5 ਦਿਨਾਂ ਬਾਅਦ 2-4 ਦਿਨ ਘੁਮਾਇਆ ਤੇ ਭਾਈ ਮੈਨੂੰ ਭੇਜਤਾ ਪ੍ਰਮਿਕ ਵਾਲੇ ਨਾਲ ਪ੍ਰਮਿਕ ਵਾਲਿਆਂ ਨੇ ਜੀ 3-4 ਘਰ ਹੁਣ ਬੰਦੇ ਨਾਂ ਨੀ ਲੈਣਾ ਸੁਣਦੇ ਹੁਣ ਜਾਂ ਰੇਡੀਓ ਸੁਣ ਦਿੰਦੇ ਤੁਹਾਡਾ ਉਹਦੀ ਆਦਤ ਪਈ ਆ ਨੀ ਸੁਣਦੀ ਤੇ ਅਸੀਂ ਉਹ ਵੈਨਕੂਵਰ ਨੇ 2-3 ਫੜੇ ਸੀ ਘਰ ਨਵੇਂ ਵੱਡੇ ਘਰ ਫੜੇ ਹੋਏ ਸੀਗੇ ਤੇ ਮੈਨੂੰ ਕਿਹਾ ਕਰ ਜਾਂਦੇ ਨੂੰ ਹਾਂਜੀ ਗਰੇਵਾਲ ਸਾਹਿਬ ਤੇ ਅੱਗੇ ਜੈਕ ਹੈਮਰ ਜਿਹਾ ਨੀ ਹੁੰਦਾ ਜੀ ਆਪਣੇ ਸੜਕਾਂ ਸੁੜਕਾਂ ਨੂੰ ਪੱਟਦੇ ਹੁੰਦੇ ਆ ਥੱਲੇ ਸੜਕਾਂ ਸੁੜਕਾਂ ਪੱਟਣ ਵਾਲਾ ਤੇ ਮੈਨੂੰ ਭਾਈ ਉਹਨਾਂ ਨੇ ਥੱਲੇ ਉਤਾਰ ਕੇ ਮੈਨੂੰ ਕਹਿੰਦੇ ਗਰੇਵਾਲ ਸਾਹਿਬ ਨਾਲੇ ਚੱਕੀ ਸ਼ਬਲ ਮਾਰ ਕੇ ਸਾਰੇ ਅੰਦਰ ਫੇਰਤੀ ਗਰੇਵਾਲ ਸਾਹਿਬ ਐਂ ਕਰਿਓ 2-2 ਫੁੱਟ ਪੱਟ ਦਿਓ ਕਈ ਥੱਲੇ ਦੇ ਲੈਂਟਰ ਲੱਗੇ ਸੀ ਉਹਦੇ ਥੱਲੇ ਦੀ ਪਾਈਪਾਂ ਪੂਪਾਂ ਕੱਢਣੀਆਂ ਹੁੰਦੀਆਂ ਭਾਈ ਮੈਨੂੰ ਗਰਮੀ ਆਵੇ ਜੀ ਮੈਂ ਕੱਪੜੇ ਕੁੱਪੜੇ ਲਾਹ ਤੇ ਮੈਂ ਥੱਲੇ ਲੱਗੇ ਰਹੇ ਜਦੋਂ ਨਵਾਂ ਆਇਆ ਬੰਦਾ ਲੱਗਿਆ ਹੀ ਰਹਿੰਦਾ ਵੀ ਚੱਲ ਵੀ ਠੀਕ ਆ ਅਗਲਾ ਵੀ ਕੰਮ ਕਰਕੇ ਦਿਖਾਈਏ ਵੀ ਪੈਸੇ ਪੂਏ ਪੇ ਵਾਲਾ ਵਾਧੂ ਰੇਟ ਰੂਟ ਦੀ ਵੀ ਨੀ ਗੱਲ ਹੋਈ ਸੀ ਕੋਈ ਮੈਂ ਭਾਈ ਲੱਗਿਆ ਰਿਹਾ ਮੈਂ ਕਿਹਾ ਜੀ ਮੈਂ 2-3-4 ਰੁਪਏ ਘੜੇ ਮੈਂ ਕਿਹਾ ਜੀ ਬਾਈ ਸ਼ਰਲਾ ਮਾਰ ਰਹੇ ਮੈਨੂੰ ਜਿਹੜੀ ਆਪਣੇ ਲੱਕੜਾਂ ਦੀ ਪੌੜੀ ਨੀ ਹੁੰਦੀ ਉਹ ਲਾ ਕੇ ਥੱਲੇ ਲਾਇਆ ਹੋਇਆ ਸੀ ਉਹਨਾਂ ਨੇ ਮੈਨੂੰ ਕਹਿੰਦੇ ਜੀ ਮੈਂ ਕਿਹਾ ਸ਼ਰਲਾ ਮਾਰ ਰਹਾ ਕਹਿੰਦਾ ਕੋਈ ਨਾ ਇੱਥੇ ਕੋਨੇ ਚ ਕਹਿੰਦਾ ਮਾਰਨਾ ਕੋਈ ਚੱਕਰ ਨੀ ਕਹਿੰਦਾ ਇੱਥੇ ਕਿਹੜਾ ਕੋਈ ਚੱਕਰ ਆ ਕੋਈ ਨਾ ਕਹਿੰਦਾ ਮਾਰਦੇ ਕੋਨੇ ਜੀ ਮੈਂ ਇੰਨਾ ਮੇਰਾ ਤਾਂ ਮਨ ਕਹਿੰਦਾ ਚੱਲ ਬਾਹਰ ਨਿਕਲ ਕੇ ਦੇਖੀਏ ਪਹਿਲਾਂ ਨਿਕਲ ਬਾਹਰ ਮਾੜਾ ਮੋਟਾ ਦੇਖਦਾ ਬੰਦਾ ਇੰਨਾ ਇੱਕ ਬ੍ਰੇਕ ਕਰਨੀ ਜੀ ਤੇ ਮੈਂ ਹੁਣ ਇੱਕ ਨਵਾਂ ਆ ਕੇ ਰਹਿੰਦਾ ਸਹੁਰਿਆਂ ਬੰਦੇ ਦੇ ਪਾਸੇ ਸੀਗਾ ਮੈਨੂੰ ਪਤਾ ਮੈਨੂੰ ਸਵੇਰੇ 6 ਵਜੇ ਇਹਨਾਂ ਨੇ ਚੱਕ ਲੈਣਾ ਤੇ ਰਾਤ ਦੇ 10-11 ਵਜੇ ਛੱਡਣਾ ਸ਼ਾਮ ਨੂੰ ਕੀ ਹੋਰ 7 ਫੜ ਕੇ ਪੈਗ ਲਾਉਣ ਲੱਗ ਜਾਣਾ ਬਈ ਮੈਂ ਕਿਹੜਾ ਨਾ ਤਾਂ ਮੈਂ ਕਹਿਣ ਜੋਗਾ ਜੀ ਉਹਨੇ ਕਹਿੰਦਾ ਏਰੀਆ ਤਾਂ ਬਹੁਤ ਗੱਲਾਂ ਕਰਦਾ ਹੁੰਦਾ ਸੀ ਵੀ ਐਂ ਕੰਮ ਹੀ ਚੱਕਰ ਓਵਰ ਟਾਈਮ ਲਾ ਲਿਆ ਕਰਾਂਗੇ ਫਲਾਨਾ ਧਮਕਾਨਾ ਮੈਨੂੰ ਮੁੜ ਕੇ ਉਹਨਾਂ ਨੇ ਮੇਰਾ ਜੋ ਸਵੇਰ ਨੂੰ ਅਲਾਰਮ ਵੱਜਣਾ ਨਾ 5:30 ਮੈਂ ਜੀ ਪ੍ਰਭ ਕੇ ਉੱਠਣਾ ਵੀ ਪਤਾ ਨੀ ਕੀ ਹੋ ਗਿਆ ਸਾਹਿਬ ਯਾਰ ਕੀ ਚੱਕਰ ਪੈ ਮੈਨੂੰ ਪੁੱਛਿਆ ਜੀ ਮੈਂ ਕਹਿੰਦਾ 1.5 ਮਹੀਨੇ ਚ ਨਾ ਹਾਰ ਕੇ ਮੈਂ ਉਹਨਾਂ ਨਾਲ ਇੱਕ ਵਜੇ ਹੋ ਸਕਦਾ ਸੀ ਘਰੇ ਬਰਥਡੇ ਪਾਰਟੀ ਤੇ ਉਹਨਾਂ ਨੇ ਵੀ ਰਾਤ 9-10 ਵਜੇ ਤੱਕ ਕੰਮ ਨਿਭਰ ਜਾਂਦਾ ਮੈਂ ਰਾਤ ਨੂੰ 11 ਵਜੇ ਮੈਂ ਬੈਗ ਚੱਕਿਆ ਹੋਇਆ ਮੈਂ ਘਰ ਨੂੰ ਆਵਾਂ ਲੋਕ ਸਾਰੇ ਘਰੋਂ ਨਿਕਲਣ ਤੇ ਕਹਿੰਦੇ ਪ੍ਰਾਹੁਣੇ ਤੂੰ ਆਉਣ ਆਇਆ ਮੈਂ ਵੀ ਬਸ ਕੋਈ ਨਾ ਜੀ ਓਵਰ ਟਾਈਮ ਲਾਉਂਦਾ ਸੀ ਬਸ ਜੀ ਓਵਰ ਟਾਈਮ ਲਾਉਂਦੇ ਸੀ ਜੀ ਥੈਂਕ ਯੂ ਓਕੇ ਥੈਂਕ ਯੂ ਹਾਂ ਉਹ ਜਿਹੜਾ ਪਹਿਲਾਂ ਰੰਗ ਰੋਟੀ ਕਰਾਉਂਦੇ ਨੇ ਮਸਕਟ ਉਹਨੂੰ ਮੋਟਰਸਾਈਕਲ ਕਹਿੰਦੇ ਸੀ ਕਹਿੰਦੇ ਬੁਲਟ ਤੇ ਚੜਾਈਏ ਸਾਨੂੰ ਉਹ ਜੈਕ ਹੈ ਪਰ ਬੁਲਟ ਤੇ ਚੜਾ ਕੈਸ ਸਾਹਿਬ ਲਾਈਨ ਨੰਬਰ 3 ਬੈਸ ਜੀ ਇੰਦਰ ਜੀ ਦਿਓਲ ਜੀ ਹੈਲੋ ਜੀ ਦਿਓਲ ਸਾਹਿਬ ਹਾਂਜੀ ਹਾਂਜੀ ਸਤਿ ਸ੍ਰੀ ਅਕਾਲ ਜੀ ਹੈਲੋ ਹਾਂਜੀ ਸੁਣਦਾ ਜੀ ਸੁਣਦਾ ਗੱਲ ਜੀ ਸੁਣਦਾ ਕਰੋ ਗੱਲ ਜੀ ਜਦੋਂ ਸਤਿ ਸ੍ਰੀ ਅਕਾਲ ਜੀ ਜਦੋਂ ਮੈਂ ਆਇਆ ਨਾ ਮੈਂ ਆਇਆ ਸੀ ਸਿਫੂਟ ਕੱਢਣ ਤੇ ਜਦੋਂ ਤੁਸੀਂ ਦੱਸਿਆ ਵੀ ਇਹਨਾਂ ਤਾਂ ਆਉਂਦੇ ਹੁਣ ਤਾਂ ਹੋਇਆ ਨੀ ਮੈਂ ਮੇਰੀ ਵਾਈਫ ਪੁਆਇੰਟ ਸਿ
ਚਲੋ ਮਾਮਾ ਜੀ ਆ ਕੇ ਸਾਨੂੰ ਲੈ ਕੇ ਆਉਂਦਿਆਂ ਨੂੰ ਮੇਰੇ ਇੱਕ ਦੋ ਫਰੈਂਡ ਆਏ ਬੈਠੇ, ਚਲੋ ਪੈਗ ਪੁਗ ਚੱਲ ਪਿਆ ਜੀ, ਤੇ ਜਦੋਂ ਮੈਂ ਵਿੱਚ ਉੱਠ ਕੇ ਜੀ, ਮੈਂ ਕਿਹਾ ਚਲੋ ਮੈਂ ਬਾਥਰੂਮ ਜਾਇਆ ਵਾ, ਮੇਰਾ ਫਰੈਂਡ ਭੱਜ ਕੇ ਮੇਰੇ ਮਗਰ ਆ ਗਿਆ, ਮੇਰੀ ਬਾਂਹ ਫੜ ਕੇ ਕਹਿੰਦਾ ਕਹਿੰਦਾ ਵੀ ਬਾਥਰੂਮ ਬਹਿ ਕੇ ਕਰੀ। ਮੈਂ ਕਿਹਾ ਵੀ ਠੀਕ ਆ, ਤੇ ਕਹਿੰਦਾ ਬਹਿ ਕੇ ਕਰੀ। ਮੈਂ ਕਿਹਾ ਵੀ ਕਿਉਂ? ਕਹਿੰਦਾ ਵੀ ਇੱਥੇ ਖਰਚਾ ਲਾਈ ਕੇ ਨੀ ਕਰਦੇ। ਮੈਂ ਕਿਹਾ ਚਲੋ ਠੀਕ ਆ। ਦੂਜੇ ਤੀਜੇ ਦਿਨ ਇੱਕ ਮੇਰੇ ਚਾਚਾ ਜੀ ਆ, ਉਹ ਸਾਨੂੰ ਲੈ ਗਏ ਬਈ ਵਾਈਟ ਰੌਕ, ਲੈ ਗਏ ਵਾਈਟ ਰੌਕ ਜੀ, ਤੇ ਨਾਲ ਇੱਕ ਹੋਰ ਰਿਸ਼ਤੇਦਾਰ ਸੀ, ਉਹਨੇ ਵੀ ਮਗਰ ਬੈਠੇ ਬੈਠੇ ਨੇ ਪਿੱਗ ਲਾ ਲਿਆ। ਉਹ ਰਾਜ ਕੰਸਟਰਕਸ਼ਨ ਚੱਲੇ, ਉਹ ਜਿਹੜੇ ਫਲੈਗਰ ਨੀ ਹੁੰਦੇ ਜੀ, ਮੈਨੂੰ ਕਰੀ ਜਾਵੇ ਕਾਕਾ ਗੱਲ ਸੁਣ ਲਾ, ਇਹਨਾਂ ਤੋਂ ਬੰਬ ਵਾਂਗੂ ਡਰਨਾ। ਵੀ ਹੁਣ ਕੋਈ ਗੱਲ ਦੱਸੇ ਨਾ ਵੀ ਕਿਉਂ ਕਰਨਾ, ਵੀ ਬੰਦਾ ਕਹੇ ਵੀ ਭਾਈ ਤੁਸੀਂ ਕੇਅਰਫੁਲੀ ਡਰਾਈਵ ਕਰਨਾ। ਜਾਂ ਮੈਂ ਜੀ ਕੀ ਗੱਲ, ਬੱਸ ਤੈਨੂੰ ਦੱਸਤਾ ਨਾ? ਕਹਿੰਦਾ ਇਹਨਾਂ ਤੋਂ ਬੰਬ ਵਾਂਗੂ ਡਰਨਾ। ਮੈਂ ਕਿਹਾ ਜੀ ਠੀਕ ਆ। ਆਹ ਮੇਰੇ ਨਾਲ ਦੋ ਚਾਰ ਕੇ ਗੱਲਾਂ ਜੀ ਸਾਂਝੀਆਂ ਕਰਨੀਆਂ ਜੀ। ਓਕੇ ਜੀ, ਥੈਂਕ ਯੂ, ਥੈਂਕ ਯੂ। ਵਾਸ਼ਰੂਮ ਦਾ ਤਾਂ ਬਹੁਤ ਬਿਠਾਉਂਦਾ ਨਾ, ਬਹਿ ਕੇ ਆਹ ਕਾਗਜ਼ ਆ ਇਹ ਸਾਫ਼ ਫਿਰ ਕਰਨਾ। ਇੱਥੇ ਤੁਪਕਾ ਨੀ ਪਾਣੀ ਦਾ ਚਾਹੀਦਾ ਬਾਹਰ, ਇੱਥੇ ਤੁਪਕਾ ਵੀ ਪਾਣੀ ਦਾ ਬਾਹਰ ਦਾ ਬੰਦੇ ਨੀ ਚਾਹੀਦਾ। ਮੈਂ ਫਿਰ ਸੁੱਕਾ ਹੀ ਮਾਂ ਨੀ ਕਰ ਲੈਣਾ, ਤੌਲੀਆ ਗਿੱਲਾ ਕਰਕੇ ਫੇਰ ਲਿਆ ਕਰਾਂਗੇ ਜੇ ਪਾਣੀ ਨੀ ਬਾਹਰ ਆਉਣ ਦੇਣਾ। ਬਹੁਤ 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 ਸਿਖਾਉਂਦੇ ਨੇ ਨਵੇਂ ਬੰਦੇ ਨੂੰ। ਹਰਜੀਤ ਸਿੰਘ ਜੀ ਲਾਈਨ ਨੰਬਰ 5। ਹੈਲੋ, ਸਤਿ ਸ੍ਰੀ ਅਕਾਲ ਹਰਜੀਤ ਸਿੰਘ। ਸਤਿ ਸ੍ਰੀ ਅਕਾਲ ਬਾਈ ਜੀ। ਹਜੇ ਇੱਕ ਤਾਂ ਨਾ ਤੁਸੀਂ ਮੈਂ ਦੱਸਿਆ ਵੀ ਜਿਵੇਂ ਸਾਰੇ ਘਰਾਂ ਚ ਘੁਮਾਉਂਦੇ ਆ, ਫਿਰ ਉੱਥੇ ਮੈਂ ਸਾਰੀ ਆਪਦੀ ਵਿਥਿਆ ਦੱਸਦੇ ਆ, ਫਿਰ ਆਪਾਂ ਨੂੰ ਫਿਰ 20 ਸਾਲ ਹੋ ਗਿਆ ਆਇਆਂ ਨੂੰ, ਫਿਰ ਐਂ ਕਰਕੇ ਆਪਾਂ ਘਰ ਐਂ ਕਰ ਲਿਆ, ਫਿਰ ਦੂਜਾ ਐਂ ਕਰ ਲਿਆ, ਫਿਰ ਆਪਾਂ ਆਹ ਐਂ ਕਰ ਲਿਆ। ਉਹ ਸੋਚ ਕੇ ਤੁਹਾਡੀ ਗੱਲ ਪੱਕੀ ਆ, ਬੰਦਾ ਅੱਧਾ ਰਹਿ ਜਾਂਦਾ ਵੀ ਆਹ 25-30 ਸਾਲ ਮੇਰੇ ਕੋਲ, ਮੈਂ ਤਾਂ ਚੰਗਾ ਫਸਿਆ ਇੱਥੇ। ਦੂਜੀ ਗੱਲ, ਇੱਕ ਨੀ ਕਿਸੇ ਨੂੰ ਲੈ ਕੇ ਆਏ ਵੀ ਸਿਆਣਾ ਵੀ ਥੋੜਾ ਜਿਹਾ ਬੰਦਾ ਏਅਰਪੋਰਟ ਰਿਚਮੈਂਡ ਗੁਰਦੁਆਰੇ ਆ ਕੋਲੇ ਆਏ, ਉਹ ਦੱਸਤਾ ਵੀ ਆਹ ਆਪਣਾ ਵੀ ਨਾਨਕਸਰ ਗੁਰਦੁਆਰਾ, ਗੱਡੀ ਦੇ ਲੋ ਥੋੜੀ ਗਾਹ ਨਾ, ਉਹ ਸੀਮੈਂਟ ਵਾਲੀ ਨੇ ਪਤੰਦਰਾਂ ਨੂੰ ਜਿਹੜੀ ਫੈਕਟਰੀ ਉਹਨਾਂ ਨੂੰ ਨਾਲ ਮੱਥਾ ਟੇਕਿਆ, ਨਾਲ ਵਾਹਿਗੁਰੂ ਵਾਹਿਗੁਰੂ, ਉਹ ਕਨੇਡਾ ਤਾਂ ਬੜੀਆਂ ਕਿੰਨੀਆਂ ਮੰਜ਼ਿਲਾਂ, ਉਹ ਵੀ ਗੁਰਦੁਆਰਾ ਹੈ ਭਰਾਵਾਂ ਦਾ ਪਿੱਛੇ ਲੰਘ ਗਿਆ ਸੀਮੈਂਟ। ਕਿੱਡਾ ਗੁਰਦੁਆਰਾ, ਬੱਲਾ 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 ਬੱਲਾ। ਰਵੀਰ ਸਿੱਧੂ ਜੀ ਲਾਈਨ ਨੰਬਰ 2। ਸਤਿ ਸ੍ਰੀ ਅਕਾਲ ਬਾਈ ਜੀ। ਜਿਹੜੀ ਤੁਸੀਂ ਪ੍ਰਾਹੁਣੇ ਵਾਲੀ ਗੱਲ ਕੀਤੀ ਸੀ ਨਾ ਜੀ, ਉਹ ਮੇਰੇ ਨਾਲ ਐਂ ਹੋਈ, ਮੇਰੇ ਸਹੁਰੇ ਚੋਂ ਮੇਰੀ ਵਾਈਫ ਵੱਡੀ ਜਾਣੀ ਵੱਡਾ ਪ੍ਰਾਹੁਣਾ ਸੀਗਾ, ਮੈਂ ਉੱਥੇ ਗਵਰਨਮੈਂਟ ਜੋਬ ਕਰਦਾ ਸੀ, ਤੇ ਉਹ ਛੋਟਾ ਸਾਲਾ ਸਾਰਿਆਂ ਨੂੰ ਕਹਿੰਦਾ ਵੀ ਬਾਈ ਤੇਰੇ ਲਿੰਕ ਨੂੰ ਚੰਗੇ ਯਾਰ ਮੈਨੂੰ ਬਾਹਰ ਭੇਜ, ਵੀ ਪੈਸਦਾ ਹੀ ਤਾਂ ਜੇ ਕਨੇਡਾ ਜਾਵਾ। ਚਲੋ ਜੀ, ਉਹਨੂੰ ਬਾਹਰ ਦਾ ਰਿਸ਼ਤਾ ਕਰਾ ਤਾ, ਵਿਨੀਪੈਗ ਆ ਗਿਆ, ਤੇ 3-4 ਸਾਲ ਬਾਅਦ ਉਹਨੇ ਮੇਰੀਆਂ ਦੋ ਛੋਟੀਆਂ ਸਾਲੀਆਂ ਸਾਰਿਆਂ ਨੂੰ ਕਹਿਤਾ ਵੀ ਭਾਈ ਇੱਥੇ 55 ਪੁਆਇੰਟ ਆ ਤੇ ਸੌਖਾ ਤੇ ਆ ਜਾਓ ਤੁਸੀਂ। ਮੈਂ ਕੋਈ ਆਪਾਂ ਤਾਂ ਨੀ ਆਉਣਾ ਇੱਥੇ ਤਾਂ ਬਾਅਦ, ਪਹਿਲਾਂ ਛੋਟਾ ਚਲਾ ਗਿਆ, ਫਿਰ ਮਿੱਠੋ ਛੋਟਾ ਚਲਾ ਗਿਆ, ਤੇ ਮਗਰੋਂ ਸਾਡੇ ਜਵਾਕ ਕਹਿੰਦੇ ਰੇੜੀ ਆਪਾਂ ਵੀ ਚੱਲੀਏ ਜੀ। ਚਲੋ ਕੁੱਲ ਮਿਲਾ ਕੇ ਜੀ 2011 ਚ ਆਪਾਂ ਛੋਟੀ ਸਾਲੀ ਕੱਢਣਾ ਠੀਕ ਸੀ ਕੰਮ, ਤੇ ਆ ਕੇ ਮੈਂ ਬਾਈ ਉੱਥੇ ਪੈਗ ਬੁੱਕ ਲਾਉਂਦਾ ਸੀਗਾ, ਤੇ ਇਹ ਥੋੜੇ ਜਿਹੇ ਲਾਉਂਦੇ ਦੱਸੀ ਪਰ ਚੋਰੀ ਘਰ ਆ ਗਈਆਂ ਤਾਂ ਡਰਦੇ ਸੀ। ਜਦੋਂ ਮੈਂ ਬਾਈ ਆਇਆ ਨਾ, ਮੈਂ 3 ਮਹੀਨੇ ਦੀ ਛੁੱਟੀ ਲਈ ਸੀ, ਤੇ ਮੈਨੂੰ ਆਇਆ ਸੀ PR ਕਾਰਡ ਆਪਾਂ ਲੈ ਕੇ ਜਾਵਾਂਗੇ 2.5 ਮਹੀਨੇ ਬਾਅਦ। ਚਲੋ ਡਰਾਈਵਰ ਲਾਇਸੈਂਸ ਵੀ ਔਖੇ ਔਖੇ ਨੇ ਲੈ ਲਿਆ, ਤੇ PR ਕਾਰਡ ਆ ਗਿਆ, ਤੇ ਮਗਰ ਵੀ ਚੜੀ ਗਏ ਜਹਾਜ਼ ਆਪਾਂ। ਕੀ ਹੋਇਆ ਗਿੱਲ ਸਾਹਿਬ, 7-8 ਸਾਲ ਉਹਨਾਂ ਨੂੰ ਐਨ ਹੋ ਗਏ ਸੀ, ਜਿਵੇਂ ਉਹ ਮੇਰੇ ਸਾਧੂ ਸਾਹਿਬ ਟੈਕਸੀ ਤੇ ਉਹ, ਤੇ ਰਾਤ ਨੂੰ ਸਾਲੀ ਦੇ ਹੱਥ ਚ ਚਾਹ ਦਾ ਕੱਪ ਤੇ ਚੱਲ ਤਾਂ ਚੱਲ। ਮੈਂ ਕਿਹਾ ਵੀ 7 ਸਾਲ ਹੋ ਗਏ ਤੇ ਤੁਸੀਂ ਐਂ ਚੱਲਦਾ ਕੰਮ ਇੱਥੇ? ਸੋਰੀ ਬਾਈ ਜੀ, ਤੁਹਾਡਾ ਸਿੱਧੂ ਸਾਹਿਬ ਫੋਨ ਕੱਟਿਆ ਗਿਆ। ਜਸ ਕੌਰ ਜੀ ਲਾਈਨ ਨੰਬਰ 3। ਭਾਈ ਸਾਹਿਬ ਜੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਭੈਣ ਜੀ, ਸਤਿ ਸ੍ਰੀ ਅਕਾਲ। ਜੀ ਮੈਂ ਕਿਹਾ ਮੇਰੇ ਤੋਂ ਵੀ ਰਿਹਾ ਨੀ ਹੋਇਆ, ਮੈਂ ਵੀ ਛਡਾ ਦਿੰਨੀ। ਮੇਰੇ ਲਾ ਤਾਂ ਜੋਕ ਹੀ ਆ ਹਨਾ, ਕਿ ਸਿਆਣਾ ਬੰਦਾ ਸੀ ਜਦੋਂ ਪਹਿਲੀ ਵਾਰੀ ਕੋਈ ਬਜ਼ੁਰਗ ਆਇਆ ਹਨਾ,
ਬਾਹਰਲੀ ਕੰਟਰੀ ਦੇ ਵਿੱਚ ਉਹਨੇ ਜਿੱਦਾਂ ਪਲੇਨ ਪਹਿਲੀ ਵਾਰੀ ਚੜਿਆ ਜਿੱਦਾਂ ਬੰਦੇ ਨੂੰ ਪਤਾ ਪੈਂਦਾ ਆਪਾਂ ਨੂੰ ਕਿਹੜਾ ਪਤਾ ਹੁੰਦਾ ਸੀ ਆਪਾਂ ਵੀ ਕਹਿੰਦੇ ਹੁੰਦੇ ਜੋ ਕਰਮ ਆੜੇ ਹੋਣੇ ਜਿਹੜੇ ਉੱਥੇ ਜਹਾਜ਼ ਚ ਚੜਦੇ ਆ ਵੀ ਕਰੇ ਕਿੱਦਾਂ ਦੇ ਜਹਾਜ਼ ਆ ਅੱਛਾ ਜੀ ਐਨੀ ਵੇਜ ਉਹ ਨਾ ਆਪਣੇ ਜਹਾਜ਼ ਦੇ ਵਿੱਚ ਕਹਿੰਦੇ ਵੀ ਕੋਈ ਕੱਪੜਾ ਧੋਣ ਲੱਗ ਪਿਆ ਟੋਇਲਟ ਵਿੱਚ ਉੱਥੇ ਬਾਹਰ ਪਾਣੀ ਆ ਗਿਆ ਤੇ ਮਗਰ ਉਹਦੇ ਨਾਂ ਜਿਹੜਾ ਉਹਦੇ ਘਰ ਦਾ ਸੀਗਾ ਉਹਨੂੰ ਕਹਿੰਦਾ ਕਹਿੰਦਾ ਇੱਥੇ ਖੂਹ ਚ ਕਹਿੰਦਾ ਪਾਣੀ ਬੜੀ ਛੇਤੀ ਮੁੱਕ ਜਾਂਦਾ ਆ ਕਹਿੰਦਾ ਖੂਹ ਦਾ ਪਾਣੀ ਮੁੱਕ ਗਿਆ ਇੱਕ ਤੇ ਇਹ ਗੱਲ ਮੇਰੇ ਕੋਲ ਹੈਲੋ ਹੈਲੋ ਜੀ ਸੁਣਦਾ ਜੀ ਸੁਣਦਾ ਇੱਕ ਤੇ ਇਹ ਗੱਲ ਦੂਜੀ ਮੈਂ ਜਦੋਂ ਆਪ ਆਈ ਸੀ ਉਹ ਜਦੋਂ ਮੈਨੂੰ ਫਿਰ ਘਰ ਦੇ ਲੈਣ ਗਏ ਹਾਈਵੇ ਤੇ ਅਸੀਂ ਜਾਂਦੇ ਸੀ ਉੱਥੇ ਨਾ ਮੈਂ ਮੈਨੂੰ ਲੱਗਦਾ ਨੀ ਸੀ ਮੈਂ ਦੇਖੀਆਂ ਚੀਜ਼ਾਂ ਹੋਰ ਪਹਿਲੇ ਦੋ ਦਿਨਾਂ ਦੀ ਗੱਲ ਆ ਟ੍ਰਾਂਸਫਾਰਮ ਜਿਹਾ ਨੀ ਇੱਥੇ ਲੱਗੇ ਕਈ ਵਾਰ ਇਕੱਠੇ ਕਿੰਨੇ ਕਿੰਨੇ ਖੰਭੇ ਹੁੰਦੇ ਆ ਬਹੁਤ ਜ਼ਿਆਦਾ ਇੱਕ ਅੱਠ ਅੱਠ ਦਸ ਦਸ ਹੁੰਦੇ ਹਾਈਵੇ ਤੇ ਲੱਗੇ ਕਨੈਕਸ਼ਨ ਜਿੱਦਾਂ ਤਾਰਾਂ ਤੂਰਾਂ ਜਿਹੜੀਆਂ ਆ ਉਹ ਇੰਨੇ ਖੰਭੇ ਉੱਚੇ ਚ ਪਹਾੜੀ ਜੇ ਤੇ ਦਿਸਣ ਉਹ ਤਾਂ ਮੈਨੂੰ ਕਹਿੰਦੇ ਇੱਥੇ ਹੈ ਨਾ ਭੂਤ ਚੜੇਲਾ ਰਹਿੰਦੇ ਆ ਮੈਂ ਕਿਹਾ ਅੱਛਾ ਇੱਥੇ ਭੂਤ ਚੜੇਲਾ ਖੰਭਿਆਂ ਤੇ ਰਹਿੰਦੀਆਂ ਵਰਕ ਵੀਜ਼ੇ ਵਾਲੇ ਸੀਗੇ ਤੇ ਜਦੋਂ ਅਸੀਂ ਆਏ ਸਾਡੇ ਤੇ ਇੱਕ ਫੈਮਿਲੀ ਫਰੈਂਡ ਸੀਗੇ ਉਹਨਾਂ ਨੇ ਸਾਨੂੰ ਵੀ ਰਿਸੀਵ ਕਰ ਲਿਆ ਅਸੀਂ ਦੋ ਜਣੇ ਸੀਗੇ ਉਦਾਂ ਜਿਹੜਾ ਦੂਜਾ ਮੁੰਡਾ ਸੀ ਉਹਦੀ ਭੂਆ ਦਾ ਘਰ ਸੀਗਾ ਉਹ ਤੇ ਉਹ ਅਸੀਂ ਕੀ ਹੋਇਆ ਕਿ ਜਦੋਂ ਅਸੀਂ ਘਰੇ ਗਏ ਉਹੀ ਗੱਲ ਕੇ ਛੂ ਲਾ ਲਓ ਜੀ ਛੂ ਲਾ ਲਓ ਹਨਾ ਤੇ ਅਸੀਂ ਕਿਹਾ ਵੀ ਸ਼ਾਇਦ ਅੰਦਰ ਪਾਠ ਰੱਖਿਆ ਹੋਊਗਾ ਜਾਂ ਕਿੱਦਾਂ ਅਸੀਂ ਲਾ ਲਿਆ ਤੇ ਬਾਅਦ ਚ ਫਿਰ ਦੇਖੀਏ ਵੀ ਛੂਗਾ ਤੇ ਲਾ ਲਿਆ ਸਾਡੇ ਹਨਾ ਤੇ ਮੁੜ ਕੇ ਨਾ ਜੀ ਅਸੀਂ ਜੀ ਸਾਨੂੰ ਉਹਨਾਂ ਨੇ ਮੈਨੂੰ ਉਹਦੇ ਭੂਆ ਜੀ ਗਏ ਉਹਨਾਂ ਨੇ ਸਾਨੂੰ ਦੱਸਤਾ ਵੀ ਵਾਸ਼ਰੂਮ ਆ ਜਿਹੜੀ ਨਹਾਉਣ ਵਾਸਤੇ ਫੌਸਟ ਏਦਾਂ ਯੂਜ਼ ਕਰਨੀ ਆ ਵੀ ਕਰਕੇ ਫੁੱਲ ਕਰਕੇ ਮੈਂ ਕਿਹਾ ਠੀਕ ਆ ਜੀ ਮੈਨੂੰ ਕਹਿੰਦੇ ਵੀ ਨਾਲ ਦਾ ਮੇਰੇ ਕਹਿੰਦਾ ਤੂੰ ਜਾਇਆ ਪਹਿਲਾਂ ਆਪਣੇ ਸ਼ਾਹ ਨਾ ਲਾ ਵੀ ਬਾਅਦ ਚ ਮੈਂ ਜਾਂਦਾ ਮੈਂ ਕਿਹਾ ਠੀਕ ਆ ਮੈਂ ਜੀ ਨਹਾਇਆ ਨਹਾ ਕੇ ਜੀ ਮੈਂ ਥੱਲੇ ਆ ਕੇ ਬਹਿ ਗਿਆ ਉਹ ਚਲ ਗਿਆ ਜੀ ਉੱਪਰ ਤੇ ਉਹਨਾਂ ਨੇ ਬਣਾਏ ਸੀਗੇ ਪੂਰੀਆਂ ਛੋਲੇ ਹਨਾ ਤੇ ਅਸੀਂ ਕਿਹਾ ਵੀ ਉਹ ਮੁੰਡਾ ਆ ਜਾਂਦਾ ਤੇ ਫਿਰ ਛੱਕ ਰਹੇ ਹਾਂ ਇਕੱਠੇ ਬਹਿ ਕੇ ਅਸੀਂ ਉਹਦੀ ਵੇਟ ਕਰਨ ਲੱਗੇ 15 ਮਿੰਟ 20 ਮਿੰਟ ਅੱਧਾ ਘੰਟਾ ਘੰਟਾ ਡੇਢ ਘੰਟਾ ਅਖੀਰ ਜੀ ਉਹਨੂੰ ਹਾਕਾ ਮਾਰ ਮਾਰ ਕੇ ਕੱਢਿਆ ਵੀ ਤੂੰ ਵੀ ਆ ਜਾ ਯਾਰ ਅਸੀਂ ਹਾਂ ਭੁੱਖ ਲੱਗੀ ਹੈ ਨਾਲੇ ਖਾਣਾ ਹਨਾ ਚਲੋ ਜੀ ਬਾਹਰ ਆ ਗਿਆ ਉਹ ਮੈਂ ਕਿਹਾ ਵੀ ਲੇਟ ਕਾਹਦੇ ਹੋਇਆ ਇੰਨਾ ਟਾਈਮ ਕਾਹਦੇ ਲਾਤਾ ਸ਼ਾਵਰ ਚ ਬਾਅਦ ਜੇ ਨਹਾਉਣ ਲੱਗੇ ਉਹ ਕਹਿੰਦੇ ਯਾਰ ਤੈਨੂੰ ਬਾਅਦ ਚ ਦੱਸਦਾ ਵੀ ਪਹਿਲਾਂ ਖਾ ਲਈਏ ਨਾ ਜਦੋਂ ਖਾ ਖੂ ਗਏ ਸਾਨੂੰ ਉਹਨਾਂ ਨੇ ਕਮਰਾ ਦੇ ਦਿੱਤਾ ਸੀ ਸਾਨੂੰ ਰਹਿਣ ਲਈ ਦਿੱਤਾ ਬਗੈਰ ਮੈਂ ਕਿਹਾ ਕੀ ਗੱਲ ਹੋਈ ਮੈਨੂੰ ਕਹਿੰਦਾ ਯਾਰ ਸੱਚੋ ਦੱਸ ਤੂੰ ਨਹਾਤਾ ਕਰਨਾ ਮੈਂ ਕਿਹਾ ਨਹਾਉਣਾ ਕਿੱਦਾਂ ਸੀਗਾ ਵੀ ਡਿਊਟੀ ਛੱਡ ਕੇ ਕਹਿੰਦਾ ਅੱਛਾ ਮੈਨੂੰ ਦਿਖਾ ਕਹਿੰਦਾ ਜਾ ਕੇ ਉੱਥੇ ਮੈਂ ਦਿਖਾਇਆ ਕਹਿੰਦਾ ਇਹਦੀ ਉੱਪਰ ਨੂੰ ਚੱਲਣੀ ਆ ਕਿੱਦਾਂ ਚੱਲਣੀ ਆ ਮੈਂ ਕਿਹਾ ਆਹ ਜਿਹੜਾ ਥੱਲੜੀ ਆ ਇਹਨੂੰ ਖਿੱਚ ਕੇ ਚੱਲਣੀ ਆ ਹਨਾ ਕਹਿੰਦਾ ਉਹ ਤੇਰਾ ਕਹਿੰਦਾ ਯਾਰ ਮੈਂ ਤਾਂ ਪੌਣਾ ਘੰਟਾ ਤਾੜੀਆਂ ਵਜਾਉਂਦਾ ਰਿਹਾ ਅੰਦਰ ਕੋਈ ਸੈਂਸਰ ਹੋਊਗਾ ਕੁਛ ਹੋਊਗਾ ਹਨਾ ਤੇ ਕਹਿੰਦਾ ਮੈਂ ਕਿਹਾ ਫਿਰ ਨਹਾਤਾ ਕਿੱਦਾਂ ਨਹਾਉਣਾ ਕਹਿੰਦਾ ਬੁੱਕਣਾ ਸੀਗਾ ਕਹਿੰਦਾ ਤੁਸੀਂ ਥੱਲੇ ਹਾਕਾਂ ਮਾਰੀ ਜਾਂਦੇ ਸੀਗੇ ਮੇਰੇ ਕੋਲ ਇਹਨਾਂ ਦੀ ਆਵਾਜ਼ ਮੈਂ ਮਾਰ ਰਿਹਾ ਸੀਗਾ ਕੱਪੜੇ ਮੈਂ ਲਾਇਓ ਸੀਗੇ ਅੰਦਰ ਹਨਾ ਮੈਨੂੰ ਕਹਿੰਦਾ ਦੇਖਦੇ ਮੇਰਾ ਪ੍ਰੋਮਿਸ ਕਰ ਵੀ ਕਿਸੇ ਨੂੰ ਦੱਸਣਾ ਨੀ ਤੂੰ ਹੈਨਾ ਮੈਂ ਕਿਹਾ ਇਹ ਤਾਂ ਗੱਲ ਮੈਂ ਜ਼ਰੂਰ ਦੱਸੂੰ ਹਾਂਜੀ ਵੀਰ ਹਰਜੀਤ ਸਤਿ ਸ੍ਰੀ ਅਕਾਲ ਭਾਈ ਹੈਲੋ ਹਾਂਜੀ ਹਾਂਜੀ ਇੱਥੇ ਪਹਿਲਾਂ ਡਰਾਉਂਦੇ ਵੀ ਬਹੁਤ ਨੇ ਵੀ ਇੱਥੇ ਦੀ ਠੰਡ ਲੱਗੀ ਨਾ ਬੰਦੇ ਨੂੰ ਦੋ ਦੋ ਸਾਲ ਨੀ ਠੀਕ ਆਉਂਦੀ ਕਿਧਰੇ ਪਜਾਮੀਆਂ ਕਹਿੰਦੇ ਇੱਥੇ ਕਿਤੇ ਬਾਹਰ ਹੋਣ ਨਾ ਬਾਹਰ ਬਹਿ ਜੀ ਧੁੱਪ ਦੇਖ ਕੇ ਫਿਰ ਮੈਨੂੰ ਢਿੱਲੋਂ ਮਿਲਿਆ ਅਜਮੇਰ ਗਾਹਾਂ ਉਹ ਸਾਡੇ ਰਿਸ਼ਤੇਦਾਰਾਂ ਦਾ ਗਾਹਾਂ ਮਤਲਬ ਸੀਗਾ ਰਿਸ਼ਤੇਦਾਰ ਹਨਾ ਤੇ ਦੋਸਤ ਵੀ ਆ ਰਿਸ਼ਤੇਦਾਰੀ ਵੀ ਹਨਾ ਤੇ ਕਹਿੰਦਾ ਪਹਿਲਾਂ ਤਾਂ ਇੱਥੇ ਸਿਰੇ ਵਾਲੀ ਤੀਵੀ ਵਾਂਗੂ ਰੱਖਦੇ ਨੇ ਜਮਾਂ ਕਈ ਦਿਨ ਤਾਂ ਵੀ ਐ ਉੱਚੇ ਰੋਈ ਮੇਰੇ ਨਾ ਪੈ ਜਾਵੇ ਐ ਨਾ ਹੋ ਜਾਵੇ ਐ ਨਾ ਹੋ ਜਾਵੇ ਕਹਿੰਦਾ ਫੇਰ 10 ਅੰਕ ਦੇ ਨਾ ਬਾਹਰ ਕਹਿਣ ਦੇ ਗੱਲਾਂ ਸੁਣਾਉਣ ਲੱਗ ਜਾਂਦੇ ਨੇ ਦੇਖੋ ਜੀ ਇੱਥੇ ਕੰਮ ਤਾਂ ਕਰਨਾ ਹੀ ਪੈਂਦਾ ਬਹੁਤ ਕਹਿੰਦੇ ਵੀ ਉਹ ਮਤਲਬ ਹੁੰਦਾ ਮਜ਼ਾਕ ਓਕੇ ਵੀਰੇ ਸਮਾਂ ਦੇਣ ਲਈ ਧੰਨਵਾਦ ਥੈਂਕ ਯੂ ਜ਼ਿੰਦਗੀ ਬੜੀ ਕੈੜੀ ਆ ਪਹਿਲੇ ਦਿਨਾਂ ਦੀ ਤੇ ਉਹਦੇ ਚ ਬਹੁਤ ਕੁਛ ਸਿੱਖਣਾ ਪੈਂਦਾ ਬਹੁਤ ਕੁਛ ਸਿੱਖਣਾ ਅਖੀਰ ਆਪਣੀ ਉਹ ਤੋਰਨੀ ਪੈਂਦੀ ਆ
ਜਿਹੜਾ ਠੰਡਾ ਤਾਂ ਥੋੜੇ ਦਿਨ ਚੱਲਦਾ। ਰੱਬ ਰਾਖਾ ਸੋਮਵਾਰ ਨੂੰ ਫੇਰ ਤੁਹਾਡੀ ਸੇਵਾ ਹਾਜ਼ਰ ਹੁੰਦਾ, ਤੁਹਾਡਾ ਵੀਕਐਂਡ ਵਧੀਆ ਰਹੇ, ਹਾਸਾ ਮਜ਼ਾਕ ਥੋੜਾ ਜਿਹਾ ਵੀਕਐਂਡ ਤੇ ਵਧੀਆ ਲੱਗਦਾ। ਰੱਬ ਰਾਖਾ, ਚੜ੍ਹਦੀ ਕਲਾ।